जय गुरुजी, शुकराना गुरुजी, ब्लेसिंग ऑलवेज गुरुजी, सरबत का कल्याण करो गुरुजी। सारी संगत आपके चरणों में है गुरुजी। सभी मानव जात का कल्याण हो गुरुजी। ऐसी कृपा दृष्टि अपनी सारी संगत के साथ गुरुजी बनाए रहें। आप तो भोलेनाथ हैं, पृथ्वी पे मानव रूप में साक्षात शिव बनकर आए हैं, सबका कल्याण करने आए हैं गुरुजी। ऐसे ही अपने चरणों में, अपने दिव्य दृष्टि में सबको बनाए रखें गुरुजी। आपके चरणों में कोटि कोटि नमन और वंदना करते हैं, आपका लख लख शुकराना करते हैं। ओम नमः शिवाय, शिवजी सदा सहाय। ओम नमः शिवाय, गुरुजी सदा सहाय। जय गुरुजी। संगत जी, यह सत्संग बहुत ही अनोखा ब्लेसिंग भरा सत्संग है। आपको यह सत्संग पूरा सुनना है, गुरुजी की इसमें ब्लेसिंग है। और आगे का सत्संग आपको आंटी जी, अंकल जी सुनाएंगे। जय गुरुजी। गुरुजी के आशीर्वाद से यह सत्संग शर्मा फैमिली में दिनांक 31 दिसंबर 2023 को पवनपुरी आलमबाग लखनऊ में संपन्न हो गया है। जय गुरुजी। आगे का सत्संग गुरनीत चाहल आंटी जी हैं जो आपको सुनाने जा रही हैं। संगत जी प्लीज़ ध्यान से सुने। जय गुरुजी। शुरू करते हैं। लव यू गुरुजी। 10-11 बारी यू हैव टू यूज द बाथरूम इन अ डे। और ਹੁਣ थोड़ी ओल्ड एज भी हो गई है। मामा दी बहुत ज्यादा बुरी हालत सी, बहुत ज्यादा बुरी हालत सी। मैं बहुत चढ़ती कला मामा ਨੂੰ ਬਖਸ਼ੀ ਹੈ ਗੁਰੂ ਜੀ ਨੇ, ਪਰ she was not feeling good। ਘਬਰਾ ਜਾਂਦੇ ਆ ਸੰਗਤ ਜੀ, ਜਦੋਂ ਪ੍ਰੋਬਲਮ ਪੈਂਦੀ ਹੈ ਨਾ, ਉਦੋਂ ਇਹ ਨਹੀਂ ਹੁੰਦਾ ਕਿ ਵੀ ਮੈਂ ਮੰਗਣਾ ਜਾਂ ਨਹੀਂ ਮੰਗਣਾ। ਤੁਸੀਂ ਰੱਬ ਤੋਂ ਮੰਗ ਬੈਠਦੇ ਹੋ। ਗੁਰੂ ਜੀ ਨੇ ਫੇਰ ਮਿਹਰ ਕੀਤੀ, ਮਾਮਾ ਦੀ ਸਾਰੀ ਐਂਡੋਸਕੋਪੀ, ਜੋ ਵੀ ਕੋਈ डायग्नोसिस ली, कोलोनोस्कोपी, सब कुछ होया। And everything was pointing towards something. I don't even want to say the name. But again, she's perfectly fine. कुछ भी नहीं निकला। Thank you, Guruji. ਤੁਹਾਡਾ ਲੰਗਰ, ਤੁਹਾਡੀ ਸਤਸੰਗ ਸਾਡੀਆਂ ਤਾਂ ਇਹੀ ਦਵਾਈਆਂ ਨੇ, ਔਰ ਇਹੀ ਰਹਿਣ। ਇਸ ਤੋਂ ਬਿਨਾਂ ਸਾਨੂੰ ਕੋਈ ਦਵਾਈ ਚਾਹੀਦੀ ਨਹੀਂ। Guruji's blessings are not just for this lifetime or just not for that one time. Guruji's blessings are for lifetime and beyond. Beyond ਦਾ ਮੈਨੂੰ ਨਹੀਂ ਪਤਾ, ਨਾ ਕਿਸੇ ਨੂੰ ਸਮਝ ਹੈ, ਪਰ ਗੁਰੂ ਜੀ ਦੇ ਮੂੰਹ ਤੋਂ ਇਹ ਗੱਲ ਸੁਣੀ ਹੈ ਤਾਂ I am conveying it ਕਿ ਮੈਂ ਖੁਦ ਸੁਣਿਆ ਗੁਰੂ ਜੀ ਨੂੰ ਇਹ ਕਹਿੰਦੇ ਹੋਏ ਕਿ ਅੱਗੇ ਫਿਰ ਮੈਂ ਹੀ ਲੈਣ ਆਊਂਗਾ ਤੁਹਾਨੂੰ। ਮੈਂ ਤੁਹਾਨੂੰ ਉਧਰਲੀ ਸਾਈਡ ਤੇ ਮਿਲੂੰਗਾ। ਹਾਊ ਬਿਊਟੀਫੁਲ ਇਜ਼ ਦੈਟ ਕਿ ਆਪਾਂ ਇਹ ਜਿਹਾ ਰੱਬ, ਆਪਣਾ ਇਹ ਜਿਹਾ ਬਿਲਵਡ, ਇਹ ਜਿਹਾ ਗੁਰੂ ਹੈ ਜਿਹਨੂੰ not just this lifetime, this love is going to go beyond, and maybe we are carrying it from many lifetimes also. Thank you Guruji, but it is our duty कि ਉਹਨਾਂ ਨੇ ਜੋ ਕਿਹਾ ਹੈ ਉਹਦੇ ਤੇ ਚੱਲੀਏ, ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਠੀਕ ਕਰਨ ਦੀ। ਆਪਣੇ ਆਪ ਨੂੰ, ਗੁਰੂ ਜੀ ਕਹਿੰਦੇ ਸੀ ਬੰਦਾ ਬਣੋ, ਆਪਣੇ ਆਪ ਨੂੰ ਬੰਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਸੰਗਤ ਜੀ ਫੇਰ ਮੈਂ ਆਪਣੀ ਤਾਂ ਮੈਨੂੰ ਗੁਰੂ ਜੀ ਡਾਕਟਰ ਸਾਹਿਬ ਕਹਿੰਦੇ ਸੀ। ਹੁਣ ਵੀ ਕਦੇ ਡ੍ਰੀਮ ਚ ਆਉਣ ਤਾਂ ਮੈਨੂੰ ਹਮੇਸ਼ਾ ਡਾਕਟਰ ਸਾਹਿਬ ਹੀ ਕਹਿੰਦੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੇਰੀ ਕੋਈ ਔਕਾਤ ਨਹੀਂ ਹੈ, ਮੈਂ ਕੁਛ ਜ਼ੀਰੋ, ਪਰ ਗੁਰੂ ਜੀ ਨੇ ਕਿਹਾ ਤਾਂ ਮੈਨੂੰ ਬੜੀ ਖੁਸ਼ੀ, ਬਹੁਤ ਮਾਣ ਫੀਲ ਹੁੰਦਾ ਮੈਨੂੰ ਇਸ ਗੱਲ ਦਾ ਕਿ ਗੁਰੂ ਜੀ ਨੇ ਮੈਨੂੰ ਇਹ ਗੱਲ ਕਹੀ। ਬਹੁਤ ਖੁਸ਼ੀ ਹੁੰਦੀ ਹੈ ਮੈਨੂੰ। So उन्नी देर तक मैं I finished my BDS from Faridkot in 99। गुरु जी दी बड़ी जब मैं क्या कि गुरु जी always kept the light-hearted conversation going। ਤਾਂ ਉਹਨਾਂ ਨੇ ਜਦੋਂ ਮੱਥਾ ਟੇਕਣਾ, ਸਪੈਸ਼ਲੀ ਜਿਹੜੀ ਯੰਗ ਸੰਗਤ ਸੀ ਉਦੋਂ, ਗੁਰੂ ਜੀ ਨੂੰ ਬਹੁਤ ਸ਼ੌਂਕ ਸੀਗਾ ਕਿ
ਯੰਗ ਬੱਚਿਆਂ ਦੇ ਕੋਈ ਨਾ ਕੋਈ ਰਿਸ਼ਤਾ, ਇਹਦਾ ਹੁਣ ਵਿਆਹ ਕਰ ਦੋ, ਇਹਦਾ ਛੇਤੀ ਕਰ ਦੋ, ਆ ਮੁੰਡਾ ਦੇਖ ਲਓ, ਆ ਫੈਮਿਲੀ ਦੇਖ ਲਓ, ਇੱਕ ਵਾਰੀ ਕਹਿਣਾ ਕਿ ਇਹਨਾਂ ਨੂੰ ਮਿਲ ਲਓ, ਫਿਰ ਅਗਲੀ ਵਾਰੀ ਕਹਿਣਾ ਨਹੀਂ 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 ਉਹ ਨਹੀਂ ਠੀਕ ਆਪਣੇ ਲਈ। ਦਿਸ ਕੈਪਟ ਔਨ ਗੋਇੰਗ। ਬਟ ਉਦੋਂ ਮੈਂ ਫਰੀਦਕੋਟ ਜਦੋਂ ਗ੍ਰੈਜੂਏਸ਼ਨ ਕੀਤੀ, ਮਾਈ ਹਸਬੈਂਡ ਵਾਜ਼ ਮਾਈ ਕਲਾਸਮੇਟ, ਤੇ ਗੁਰੂ ਜੀ ਨਾਲ ਮਾਮਾ ਪਾਪਾ ਤੋਂ, ਆਈ ਐਮ ਟਾਕਿੰਗ ਅਬਾਊਟ ਦੋਜ਼ ਟਾਈਮਸ ਜਦੋਂ when you have your own liking and you have to tell your parents, it was kind of very hard thing. ਤੇ ਮੈਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਐਂਡ ਜਵਾਬ ਮੇਰੇ ਦੋਵੇਂ ਪੇਰੈਂਟਸ ਦਾ ਇੱਕੋ ਸੀ, ਗੁਰੂ ਜੀ ਨਾਲ ਗੱਲ ਕਰ ਲੈ, ਹਾਂ ਕਰ ਦੇਣਗੇ ਤਾਂ ਠੀਕ ਹੈ। ਗੁਰੂ ਜੀ ਨੇ ਮੇਰੇ ਹਸਬੈਂਡ ਦੀ ਪਿਕਚਰ ਦੇਖੀ ਤੇ ਕੁਛ ਨਹੀਂ ਬੋਲੇ, ਕਹਿੰਦੇ ਮੁੰਡਾ ਬਹੁਤ ਚੰਗਾ ਹੈ, ਚੱਕਰਾਂ 'ਚ ਪੈ ਜਾਓਗੇ। And then he looked at me and he said, ਦੇਖੋ ਪਾਠ ਕਰਨ ਦਾ ਟਾਈਮ ਨਹੀਂ ਹੋਣਾ। ਉਹਨਾਂ ਦੀ ਕੋਈ ਗੱਲ ਕਹੀ ਹੋਈ ਕਿਵੇਂ ਝੂਠ, ਕਿਵੇਂ ਗਲਤ ਹੋ ਹੀ ਨਹੀਂ ਸਕਦੀ। ਪਰ ਗੁਰੂ ਜੀ ਨੇ ਕੁਛ ਨਹੀਂ ਕਿਹਾ ਵੀ ਵਿਆਹ ਕਰ ਦੋ ਜਾਂ ਨਾ ਕਰ ਦੋ। ਸੋ ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਵੀ ਨਹੀਂ, ਬਟ ਵੀ ਕੈਪਟ ਉਹੀ ਜੋ ਰੂਟੀਨ ਸੀ ਕਿ ਗੁਰੂ ਜੀ ਕੋਲ ਜਦੋਂ ਬੁਲਾਉਂਦੇ ਸੀ ਚਲੇ ਜਾਂਦੇ ਸੀ। And after a few months ਗੁਰੂ ਜੀ ਨੇ ਆਪ ਹੀ ਕਿਹਾ ਕਿ ਚਹਿਲ ਸਾਹਿਬ ਬੇਟੀ ਦਾ ਵਿਆਹ ਕਰਿਆਓ, ਬਾਹਰ ਜਾ ਕੇ ਕਰਿਆਓ। ਐਂਡ ਦੈਨ ਪਾਪਾ ਨੇ ਪੁੱਛਿਆ ਕਿ ਗੁਰੂ ਜੀ ਕਦੋਂ, ਤਾਂ ਗੁਰੂ ਜੀ ਨੇ ਕਿਹਾ, ਆਈ ਡੋਂਟ ਨੋ ਕਿ ਗੁਰੂ ਜੀ ਨੇ ਕਿਉਂ 2 ਡੇਟਸ ਦਿੱਤੀਆਂ। ਕਹਿੰਦੇ 2 ਨਵੰਬਰ ਨੂੰ ਕਰਿਆਓ ਜਾਂ ਫਿਰ 7 ਦਸੰਬਰ ਨੂੰ ਕਰ ਲਓ। 2 ਡੇਟਸ ਦਿੱਤੀਆਂ ਐਂਡ ਦਿਸ ਵਾਜ਼ ਆਲਰੇਡੀ ਸੈਪਟੈਂਬਰ, ਜਦੋਂ ਗੁਰੂ ਜੀ ਨੇ ਨਵੰਬਰ ਤੇ ਦਸੰਬਰ ਦੀਆਂ। ਨਵੰਬਰ ਵਾਜ਼ ਟੂ ਕਲੋਜ਼ ਟੂ ਅਰੇਂਜ ਐਨੀਥਿੰਗ ਫਰੋਮ ਇੰਡੀਆ ਇਨ US, ਕਿਉਂਕਿ ਗੁਰੂ ਜੀ ਨੇ ਕਿਹਾ ਸੀ ਉੱਥੇ ਜਾ ਕੇ ਕਰਿਓ। ਸੋ date was finalized for December 7th. ਕਿਉਂਕਿ ਗੁਰੂ ਜੀ ਨੇ 2 ਨਵੰਬਰ ਡੇਟ ਕਹੀ ਸੀਗੀ, ਤਾਂ ਮੇਰੇ ਮਨ 'ਚ ਬਹੁਤ ਸੀਗਾ ਕਿ ਗੁਰੂ ਜੀ ਕਿ it means something, it has to mean something ਕਿ ਗੁਰੂ ਜੀ ਨੇ ਕਹੀ ਹੈ। ਤਾਂ ਕਿਉਂਕਿ ਪ੍ਰੀ ਵੈਡਿੰਗ ਫੰਕਸ਼ਨਸ ਕੁਛ ਘਰੇ ਵੀ ਕਰਨੇ ਸੀਗੇ, ਤਾਂ ਉਦੋਂ ਆਪਣੇ ਨੋਰਮਲੀ ਵਿਆਹ ਤੋਂ ਪਹਿਲਾਂ ਆਪਾਂ ਘਰੇ ਅਖੰਡ ਪਾਠ ਕਰਵਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ। ਤਾਂ ਉਹ ਕਰਾਇਆ ਜਦੋਂ, ਤਾਂ ਉਹਦੀ ਡੇਟ ਫਿਰ 2 ਨਵੰਬਰ ਨੂੰ ਸਵੇਰੇ ਉਹਦਾ ਭੋਗ ਪਿਆ। ਤਾਂ ਮੈਂ ਉਦੋਂ ਪਾਪਾ ਨੂੰ ਪਹਿਲਾਂ ਕਿਹਾ ਸੀ ਕਿ ਇੱਕ there was a pre-wedding party arranged on 2 November just because Guruji had given that particular date. ਪਰ ਮੇਰੇ ਮਨ 'ਚ ਇਹ ਸੀ ਕਿ ਇਹ ਹੋ ਸਕਦਾ ਵੀ ਗੁਰੂ ਜੀ ਆ ਜਾਣ ਦਿੱਲੀ ਤੋਂ ਪਟਿਆਲੇ ਇੱਕ ਮੇਰੇ ਕਰਕੇ। It was just a wish, small wish. ਮੈਂ ਤਾਂ ਗੁਰੂ ਜੀ ਨੂੰ ਕੁਛ ਕਹਿ ਵੀ ਨਹੀਂ ਸੀ ਸਕਦੀ, ਨਾ ਮੇਰੇ 'ਚ ਇੰਨੀ ਹਿੰਮਤ ਸੀ ਕਿ ਮੈਂ ਗੱਲ ਕਰ ਸਕਾਂ। ਗੁਰੂ ਜੀ ਬੁਲਾਉਂਦੇ ਸੀ ਤਾਂ ਬੰਦਾ ਡਰ ਜਾਂਦਾ ਸੀ ਵੱਧ ਤੋਂ ਵੱਧ ਕਿ ਤੁਸੀਂ ਹਾਂਜੀ ਨਾ ਜੀ, ਗੱਲ ਕਦੇ ਕੋਈ ਸਮਝ ਆ ਗਈ, ਕਦੇ ਨਹੀਂ ਸਮਝ ਆਈ, ਡਰ ਲੱਗਦਾ ਹੁੰਦਾ ਸੀ ਗੁਰੂ ਜੀ ਤੋਂ, ਪਰ ਕੋਲੋਂ ਹਿੱਲਣ ਨੂੰ ਵੀ ਜੀ ਨਹੀਂ ਸੀ ਕਰਦਾ ਹੁੰਦਾ। ਸੋ ਮੈਂ ਪਾਪਾ ਨੂੰ ਕਿਹਾ ਕਿ ਤੁਸੀਂ ਪੁੱਛੋਗੇ ਪਾਪਾ ਅਗਰ ਗੁਰੂ ਜੀ ਆ ਸਕਣ ਪਾਰਟੀ ਤੇ। ਐਂਡ ਗੁਰੂ ਜੀ ਵੈਰੀ ਹੈਪੀਲੀ ਸੈਡ ਯੈਸ ਕਿ ਹਾਂ ਮੈਂ ਆਊਂਗਾ, ਸੰਗਤ ਵੀ ਆਊਗੀ। ਗੁਰੂ ਜੀ ਨੇ ਆਪ ਆਪਣੇ ਹੱਥਾਂ ਨਾਲ ਕਾਰਡਸ ਡਿਸਟ੍ਰੀਬਿਊਟ ਕੀਤੇ ਫॉर दैट ਪਾਰਟੀ। ਐਂਡ ਗੁਰੂ ਜੀ ਕੇਮ ਵਿਦ ਸੰਗਤ on 2 November to Patiala with 400-500 ਸੰਗਤ। ਹੁਣ ਵੀ ਵੀਡੀਓਜ਼ ਜਦੋਂ ਦੇਖਦੇ ਹਾਂ ਬਹੁਤ ਖੁਸ਼ੀ ਹੁੰਦੀ ਹੈ ਸੰਗਤ ਜੀ। ਮੈਂ ਸਿਰਫ ਆਪਣੀ ਗੱਲ ਕਰ ਰਹੀ ਹਾਂ, ਆਪਣੇ ਦਿਲ ਦੀ ਗੱਲ ਦੱਸ ਰਹੀ ਹਾਂ ਕਿ ਜਦੋਂ ਗੁਰੂ ਜੀ ਆਏ ਮੈਨੂੰ ਲੱਗਿਆ ਮੇਰੀ ਤਾਂ ਬਰਾਤ ਆ ਗਈ। The occasion was so joyous, such an happy occasion. ਅਸੀਂ ਤਾਂ ਸਾਰੀ ਪਾਰਟੀ ਭੁੱਲ ਭੱਲ ਕੇ ਗੁਰੂ ਜੀ ਦੇ ਕੋਲ ਹੀ ਬੈਠੇ ਰਹੇ। ਐਂਡ ਗੁਰੂ ਜੀ stayed till 3 AM in the party. ਕਾਮੇਡੀ ਸ਼ੋਅ ਚੱਲ ਰਿਹਾ ਸੀ, ਸੰਗਤ ਨੇ ਬਹੁਤ ਡਾਂਸ ਕੀਤਾ। ਤੁਹਾਨੂੰ ਨਾ ਵਿਦ ਟਾਈਮ ਗੱਲਾਂ ਭੁੱਲ ਜਾਂਦੀਆਂ ਨੇ, ਪਰ ਜਦੋਂ ਤੁਸੀਂ ਵੀਡੀਓਜ਼ ਵਗੈਰਾ ਦੇਖਦੇ ਹੋ ਬਹੁਤ ਅੱਛਾ ਲੱਗਦਾ। ਥੈਂਕ ਯੂ ਗੁਰੂ ਜੀ, ਥੈਂਕ ਯੂ ਸੋ ਮਚ। ਫਿਰ ਉੱਥੋਂ US ਆਉਣ ਦਾ ਟਾਈਮ ਆਇਆ, December
7th was the wedding date, and hafta pehla si 29th November is the 2000 is the last time मैं Guruji ਨੂੰ physical form 'ਚ ਮੱਥਾ ਟੇਕਿਆ, and Guruji was wearing a green and golden chola. Green, bright green ਸੀ, ਉਹਦੇ ਉੱਪਰ golden scroll ਸੀਗੇ। ਔਰ Guruji ਛੁੱਟੀ ਨਾ ਦੇਣ, Guruji ਛੁੱਟੀ ਤੋਂ ਬਿਨਾਂ ਤੁਸੀਂ ਉੱਥੋਂ ਉੱਠ ਨਹੀਂ ਸਕਦੇ, ਐਂਡ ਫੈਮਿਲੀ ਦੀ ਉਹੀ ਰੂਟੀਨ ਸੀ ਵੀ ਆਉਣਾ ਜਾਣਾ, ਸਪੈਸ਼ਲੀ ਜੇ ਵੈਡਿੰਗ ਲਈ ਫਲਾਈਟ ਲੈਣੀ ਆ ਤਾਂ ਫਿਰ Guruji ਕੋਲ ਅਸੀਂ ਸਾਰੇ ਜਣੇ ਬੈਠੇ ਸੀਗੇ। Guruji ਛੁੱਟੀ ਨਾ ਦੇਣ, ਫਲਾਈਟ ਦਾ ਟਾਈਮ ਹੋ ਰਿਹਾ ਸੀ, 2-3 ਵਾਰੀ ਪਾਪਾ ਨੇ ਵੀ ਪੁੱਛ ਲਿਆ ਨਹੀਂ ਬੈਠੋ, Guruji ਐਂ ਕਰੀ ਜਾਣ, ਬੈਠੋ ਚਾਹ ਪੀਓ। ਫਾਈਨਲੀ ਫਿਰ ਜਦੋਂ ਪਾਪਾ ਨੇ ਫਿਰ ਇੱਕ ਵਾਰੀ ਕਿਹਾ ਕਿ Guruji ਫਲਾਈਟ ਦਾ ਟਾਈਮ ਹੋ ਰਿਹਾ, ਤਾਂ Guruji ਨੇ ਮੇਰੇ ਵੱਲ ਦੇਖ ਕੇ ਇੱਕਦਮ ਕਿਹਾ ਜਾਣਾ। ਮੈਂ ਕੀ ਕਹਿਣਾ ਸੀ, I still remember, ਮੈਂ ਸਿਰਫ ਸਿਰ ਨੀਚੇ ਕਰ ਲਿਆ ਕਿ ਮੈਂ ਕੀ ਜਵਾਬ ਦਿਆਂ Guruji। And suddenly Guruji stood up from his chair ਕਿ ਚਲੋ ਫਿਰ ਛੁੱਟੀ। ਜਦੋਂ ਮੈਂ ਮੱਥਾ ਟੇਕਿਆ ਤਾਂ Guruji ਨੇ ਮੈਨੂੰ ਇੰਨੀ ਘੁੱਟ ਕੇ ਜੱਫੀ ਪਾਈ ਸੰਗਤ ਜੀ। I was engulfed in that fragrance, in his love. Thank you, Guruji. And then after the hug, he looked at me into my eyes and used his right index finger कि कदे किसी चीज तो घबराना नहीं, मैं हमेशा तेरे नाल। Guruji ने मैनू क्या अपने सर्टिफिकेट संभाल के रखी। संगत जी, एंड दिस इज नॉट कि मैं आज सत्संग शेयर कर रही हूं तो मेरा गला भरिया आया। Every time I think of that moment, his love, his gesture, so much love for a small devotee of his, मेरे वर्गियां करोड़ा ने Guruji। For him to say that and hug me and tell me all of that, ਜਿਵੇਂ ਹੁੰਦਾ ਨਹੀਂ ਕਿ ਤੁਹਾਡੀ ਲਾਈਫ ਦਾ ਸਭ ਤੋਂ ਪ੍ਰੈਸ਼ੀਅਸ ਮੂਮੈਂਟ ਬਣ ਗਿਆ ਮੇਰਾ ਤਾਂ। And that whatever Guruji said, ਉਹ ਸਿਰਫ ਮੇਰੇ ਲਈ ਨਹੀਂ ਹੈ, ਉਹ ਸਾਰੀ ਸੰਗਤ ਲਈ ਹੈ ਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ। ਐਂਡ ਉਹ ਹਮੇਸ਼ਾ ਹਰ ਇੱਕ ਸੰਗਤ ਦੇ ਨਾਲ ਨੇ। We have to just realize it. ਔਰ realization ਵੀ ਉਹਨਾਂ ਦੀ ਮਿਹਰ ਨਾਲ ਹੀ ਆਉਂਦੀ ਹੈ ਸੰਗਤ ਜੀ। Sometimes we forget। ਕਈ ਵਾਰੀ ਆਪਾਂ ਇੰਨੇ ਆਪਣੀ ਪ੍ਰੋਬਲਮ 'ਚ lost ਹੋ ਜਾਂਦੇ ਆ, we forget who is with us। ਗੁਰੂ ਮਹਾਰਾਜ ਹਮੇਸ਼ਾ ਇਹ ਗੱਲ ਸਾਨੂੰ ਚਿਤਾਰ ਕੇ ਰੱਖਿਓ ਕਿ ਤੁਸੀਂ ਸਾਡੇ ਨਾਲ ਹੋ, ਫਿਰ ਕੋਈ ਪ੍ਰੋਬਲਮ ਹੀ ਨਹੀਂ ਲੱਗਦੀ। ਸੋ ਸੰਗਤ ਜੀ, ਮੈਂ Guruji ਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਸੰਗਤ ਜੀ, ਅਰਾਊਂਡ that time 29th 30th November, ਜਦੋਂ ਵੀ ਮੈਂ ਤੁਹਾਨੂੰ ਇਸੇ ਸਾਲ ਦੀ ਗੱਲ ਦੱਸਦੀ ਹਾਂ ਕਿਉਂਕਿ ਮੇਰੇ ਲਈ ਉਹ ਇੰਨਾ ਸਪੈਸ਼ਲ ਡੇ ਹੈ। ਤਾਂ that morning 30th ਨੂੰ ਅਸੀਂ ਇਸ ਵਾਰੀ ਸਤਸੰਗ ਤੇ ਜਾਣਾ ਸੀ ਸ਼ਾਮ ਨੂੰ। ਤਾਂ ਮੈਂ ਸਵੇਰੇ ਜਦੋਂ Guruji ਨੂੰ ਜੋਤ ਲਾਈ ਸਵੇਰੇ, ਮੈਂ ਕਿਹਾ Guruji ਮੈਨੂੰ ਤਾਂ ਯਾਦ ਹੈ, ਤੁਹਾਨੂੰ ਯਾਦ ਹੈ ਕਿ this is the last day ਮੈਂ ਤੁਹਾਨੂੰ ਮੱਥਾ ਟੇਕਿਆ ਸੀ। ਐਂਡ ਦੈਨ ਮੈਂ ਹੀ Guruji ਨੂੰ ਯਾਦ ਕਰਾ ਰਹੀ ਹਾਂ ਕਿ Guruji ਤੁਸੀਂ ਅੱਜ ਝੋਲਾ ਪਾਇਆ ਸੀ, ਮੈਂ ਇਹ ਪਾਇਆ ਸੀ। ਕਿੰਨੀਆਂ ਬਚਕਾਨੀਆਂ ਗੱਲਾਂ ਨੇ ਸੰਗਤ ਜੀ, ਪਰ this is us humans। ਅਸੀਂ ਇਹਨਾਂ ਗੱਲਾਂ ਨਾਲ ਹੀ ਅਸੀਂ ਐਂ ਗੱਲਾਂ ਕਰਦੇ ਹਾਂ। ਤਾਂ ਉਸ ਦਿਨ ਸ਼ਾਮ ਨੂੰ ਸੰਗਤ ਜੀ ਜਦੋਂ ਸਤਸੰਗ ਵਿੱਚ ਗਏ, Guruji was wearing exactly same chola, same green colors, same golden scrolls on top। ਕਹਿੰਦੇ ਕੀ ਉਹਨਾਂ ਦੀਆਂ ਗੱਲਾਂ ਨੂੰ ਆਪਾਂ ਕਿੱਥੋਂ ਸ਼ੁਰੂ ਕਰ ਲਾਂਗੇ ਤੇ ਕਿੱਥੇ ਖਤਮ ਹੋਣ ਦਾ ਤਾਂ ਚਲੋ ਬੇਅੰਤ ਨੇ ਉਹ ਤਾਂ।
So till today, that day, he makes sure that he makes me realize कि मैंने भी याद है. Thank you, Guruji. So December 7th, 2000, I got married. ਇੰਨੀ ਖੁਸ਼ਬੂ ਆਈ ਗੁਰੂ ਜੀ ਦੀ. And ਉਸ ਤੋਂ ਬਾਅਦ ਗੁਰੂ ਜੀ ਦਾ ਸਰੂਪ ਹੈ ਤੇ ਮੈਂ ਆ ਤੇ ਮੇਰੀ ਜੋਤ ਹੈ ਜੋ ਕਿ ਮੈਂ ਕਨਸਟੈਂਟਲੀ ਗੁਰੂ ਜੀ ਦੇ ਸਰੂਪ ਦੇਖ ਕੇ ਉਸ ਤੋਂ ਬਾਅਦ ਜਗਾਈ ਹੈ. ਹੋਰ ਕੁਝ ਪਤਾ ਵੀ ਨਹੀਂ ਸੀ ਵੀ ਇਸ ਤੋਂ ਬਿਨਾਂ ਹੋਰ ਗੁਰੂ ਜੀ ਨੂੰ ਕਿਵੇਂ ਯਾਦ ਕਰਨਾ ਹੈ. ਉਸ ਟਾਈਮ ਤੇ ਸਤਸੰਗ ਨਹੀਂ ਹੁੰਦੇ ਸੀ. ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਜਿਹੜਾ ਅਸੀਂ ਗੁਰੂ ਜੀ ਨੂੰ ਮਿਲਣ ਜਾਂਦੇ ਆ ਉਹਨੂੰ ਸਤਸੰਗ ਕਹਿੰਦੇ ਨੇ, ਜਾਂ ਗੁਰੂ ਜੀ ਨਾਲ ਬੈਠਣਾ, ਸ਼ਬਦ ਸੁਣਨੇ, ਇਸ ਚੀਜ਼ ਨੂੰ ਸਤਸੰਗ ਕਹਿੰਦੇ ਨੇ. ਮੈਨੂੰ ਤਾਂ ਇਹ ਸਿਰਫ ਇਹੀ ਸੀਗਾ ਕਿ ਅਸੀਂ ਗੁਰੂ ਜੀ ਨੂੰ ਮਿਲਣ ਜਾਂਦੇ. ਇੱਥੇ ਅਮਰੀਕਾ ਜਦੋਂ ਕਿਸੇ ਨੂੰ ਕੀ ਦੱਸਣਾ ਵੀ ਕੌਣ ਗੁਰੂ ਜੀ ਕਿਵੇਂ ਹੁੰਦਾ ਹੈ, ਨੋ ਕੁਝ ਵੀ ਨਹੀਂ ਸੀ. ਇਟ ਵਾਸ ਜਸਟ ਮੀ ਐਂਡ ਹਿਮ. ਔਰ ਮੇਰਾ ਇੱਕ ਛੋਟਾ ਜਿਹਾ ਮੰਦਿਰ ਮੈਂ ਕਿਸੇ ਟੇਬਲ ਤੇ ਬਣਾ ਲੈਣਾ ਕਦੇ, ਐਂਡ ਆਈ ਯੂਜ਼ਡ ਟੂ ਲਾਈਟ ਅ ਜੋਤ. 12 years later, 2012, I finally found Bay Area Sangat in California. And then ਉਸ ਤੋਂ ਬਾਅਦ ਤਾਂ ਜਰਨੀ ਚਲੋ ਹੋਰ ਤਰ੍ਹਾਂ ਸ਼ੁਰੂ ਹੋਈ ਹੈ. So after the wedding, ਜਦੋਂ ਮੈਂ ਇੱਥੇ ਮੂਵ ਹੋਈ, ਇੱਥੋਂ ਦਾ ਲਾਇਸੈਂਸ ਲੈ ਕੇ ਕੰਮ ਕਰਨਾ, ਬੱਚੇ. ਸੰਗਤ ਜੀ, the real life starts after, when you are married. ਕਿ ਹੁਣ ਕਿਵੇਂ Guruji has held my hand every step of the way. ਕਿਵੇਂ ਮੇਰਾ ਲਾਇਸੈਂਸ ਆਇਆ. It was a very, very hard process to go through those exams. Exams ਤਾਂ ਚਲੋ ਪਾਸ ਕਰਨਾ ਇੱਕ ਪਾਸੇ ਹੁੰਦਾ. Just to get a roll number to even appear for the exams was very challenging in itself. ਕਿ ਪਤਾ ਨਹੀਂ ਸੀ. There was of thousands of candidates, and then they would choose only 300 people at a time to appear for the exam. Or exams every 6 months ਹੁੰਦੇ ਸੀ, and it was a series of 4 exams. And this was the most important step of it. I had cleared all my exams, but this was the most important step. और जे मैंने उस slot ਚ time ना मिलता, I would have to wait another year and a half. ਉਸ ਤੋਂ ਬਾਅਦ ਵੀ ਤੁਹਾਡੀ ਵਾਰੀ ਆਵੇ ਨਾ ਆਵੇ, nobody knew. And I prayed really hard to Guruji कि Guruji मेरा roll number आ जाए. ਗੱਲ ਤਾਂ ਕੀ ਕਰ ਸਕਦੀ ਸੀ, ਮੈਂ ਤਾਂ ਇੱਥੇ ਸੀਗੀ, ਗੱਲ ਵੀ ਨਹੀਂ ਸੀ ਕਰ ਸਕਦੇ. ਮਾਮਾ ਪਾਪਾ ਨੂੰ ਕਹਿਣਾ ਕਿ ਗੁਰੂ ਜੀ ਦਾ ਤੋਂ ਡਰ ਲੱਗਦਾ ਸੀ ਡਾਂਟ ਨਾ ਦੇਣ, ਅੱਗੋਂ ਕੀ ਕਹਿਣਗੇ. ਕੋਈ ਗੱਲ ਨਹੀਂ ਕੀਤੀ ਗੁਰੂ ਜੀ ਨਾਲ. ਐ ਸੰਗਤ ਜੀ, they give 300 seats at one time. And ਉਹ first roll number ਸ਼ੁਰੂ ਕਰਦੇ ਨੇ, not from 1, they start from 300. So they know ਕਿ ਕਿੰਨੇ candidates ਬਚੇ ਨੇ. And ਮੈਨੂੰ you get these updates ਕਿ ਹੁਣ ਅੱਛਾ ਹਾਲੇ 10 roll number ਇਹਨਾਂ ਨੇ ਹੋਰ ਦੇਣੇ ਨੇ. ਸੰਗਤ ਜੀ, I was roll number 1. I was the last candidate to get a roll number to appear for that exam. And rest is history. This was 2002. I got my license. And since then, I'm a practicing dentist in California. With his meher, with his blessings, only and only his mercy, that मेरे हाथ च गुरु जी ने जो भी हुनर दिता. शुकराना गुरु जी. बच्चों दी प्रॉब्लम्स शुरू होईयां संगत जी. मेरे I had multiple miscarriages, and गुरु जी नाल मामा नु मैं गुरु जी तो बिना ना किसी ਨੂੰ ਜਾਣਿਆ, ਨਾ ਮੈਨੂੰ ਜਾਣਨ ਦੀ ਜ਼ਰੂਰਤ ਪਈ ਹੈ. ਮੈਂ ਕਦੇ ਕਿਸੇ ਹੋਰ ਨੂੰ ਪੂਜਿਆ ਹੀ ਨਹੀਂ. ਇੱਕ ਠੀਕ ਹੈ, ਮੈਂ ਸਿੱਖ ਰਿਲੀਜਨ ਚ ਬੌਰਨ ਹੋਈ ਹਾਂ. ਗੁਰੂ ਨਾਨਕ ਦੇਵ ਜੀ ਦਾ ਸਰੂਪ ਹਮੇਸ਼ਾ ਮੇਰੇ ਨਾਲ ਹੁੰਦਾ ਸੀ. ਪਰ ਗੁਰੂ ਜੀ ਤੋਂ ਬਿਨਾ ਮੈਂ ਉਹਨਾਂ ਨਾਲ ਕਦੇ, ਗੁਰੂ ਨਾਨਕ ਦੇਵ ਜੀ ਨਾਲ ਵੀ ਗੱਲ ਨਹੀਂ ਕੀਤੀ. ਮੈਨੂੰ ਸਿਰਫ ਔਰ ਸਿਰਫ ਗੁਰੂ ਜੀ ਪਤਾ ਨੇ, ਔਰ ਇਸ ਤੋਂ ਬਿਨਾ ਮੈਨੂੰ ਹੋਰ ਕੁਝ ਵੀ ਨਹੀਂ ਪਤਾ. ਤੇ ਮਾਮਾ ਨੂੰ ਮੈਂ ਕਹਿਣਾ, ਗੁਰੂ ਜੀ ਨਾਲ ਗੱਲ ਕਰੋ ਮਾਮਾ, ਇਹ ਕੀ ਹੋਈ ਜਾ ਰਿਹਾ. ਗੁਰੂ ਜੀ ਨੇ ਫੇਰ ਉਹੀ ਆਪਣਾ ਲੈਫਟ ਹੈਂਡ ਯੂਜ਼ ਕਰ, ਕੁਛ ਨਹੀਂ ਹੋਇਆ ਡਾਕਟਰ ਸਾਹਿਬ ਨੂੰ, ਬਸ ਇੰਨਾ ਕਹਿ ਦੇਣਾ ਤੇ ਮੈਂ ਠੀਕ ਹੋ ਜਾਣਾ ਕਿ ਚਲੋ ਕੁਛ ਨਹੀਂ ਹੋਇਆ, ਗੁਰੂ ਜੀ ਨੇ ਕਿਹਾ ਤਾਂ ਕੋਈ ਗੱਲ ਨਹੀਂ.
पर in 2007 ਜਦੋਂ 31 ਮਈ ਗੁਰੂ ਜੀ ਚਲੇ ਗਏ, ਫਿਰ ਮੈਨੂੰ ਬਹੁਤ ਗੰਦੀ ਅਜੀਬ ਜੀ ਫੀਲਿੰਗ ਸੀ ਸੰਗਤ ਜੀ, ਕਿ ਕਦੇ ਕਦੇ ਸੋਚਿਆ ਨਹੀਂ ਸੀਗਾ ਵੀ ਇਹ ਵੀ ਹੋ ਸਕਦਾ ਹੈ ਵੀ ਗੁਰੂ ਜੀ ਵੀ ਕਿਤੇ ਜਾ ਸਕਦੇ ਨੇ, ਜਾਂ ਇਹ ਟਾਈਮ ਵੀ ਆਊਗਾ ਕਿ ਗੁਰੂ ਜੀ ਨਹੀਂ ਹੈਗੇ। ਉਦੋਂ ਐ ਲੱਗਦਾ ਸੀ ਕਿ ਫਿਜ਼ੀਕਲ ਪ੍ਰੈਜ਼ੈਂਸ ਹੀ ਸਾਰਾ ਕੁਝ ਹੈ। ਬੜੀ ਅਜੀਬ ਜੀ ਫੀਲਿੰਗ ਸੀ ਉਹ। ਤੇ ਜਦੋਂ ਗੁਰੂ ਜੀ ਚਲੇ ਗਏ ਐ ਲੱਗਿਆ ਕਿ ਨਹੀਂ, ਹੁਣ ਤਾਂ ਚਲੋ ਗੁਰੂ ਜੀ, ਹੁਣ ਤਾਂ ਤੁਸੀਂ ਵੀ ਚਲੇ ਗਏ, ਹੁਣ ਤਾਂ ਇਟਸ ਨਾਟ ਇਵਨ ਪੋਸੀਬਲ ਕਿ thinking of a baby, or I will, me and Aman will have a baby someday. ਇਹ ਨਹੀਂ ਹੋ ਸਕਦਾ। ਚਲੋ ਗੱਲ ਖਤਮ। So in all of these years ਸੰਗਤ ਜੀ, ਮੈਂ ਜੋ ਵੀ ਗੱਲਾਂ ਮੈਂ ਡਾਇਰੈਕਟਲੀ ਮੇਰੇ ਨਾਲ ਕੀਤੀਆਂ ਜਾਂ ਗੁਰੂ ਜੀ ਨੇ ਮੇਰੀ ਫੈਮਿਲੀ ਨਾਲ ਕੀਤੀਆਂ, ਉਹ ਗੱਲਾਂ ਨਾ ਮੇਰੇ ਨਾਲ US ਚ ਆਈਆਂ। ਮੈਂ ਆਪਣੇ ਅੰਦਰ ਉਹ ਮੇਰੇ ਜਿਵੇਂ ਸਮਾਈਆਂ ਹੋਈਆਂ ਸੀ ਕਿ ਗੁਰੂ ਜੀ ਬਿਲੀਵ ਕਰਦੇ ਸੀ ਘਰ ਚ ਜੋਤ ਜਗਾਉਣੀ ਬਹੁਤ ਚੰਗੀ ਹੁੰਦੀ ਹੈ, ਤਾਂ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ। ਗੁਰੂ ਜੀ ਪਾਠ ਨੂੰ ਬਹੁਤ ਅਹਿਮੀਅਤ ਦਿੰਦੇ ਸੀ। ਕੋਈ ਵੀ ਪਾਠ ਕਰੋ, ਮੈਨੂੰ ਗੁਰੂ ਇਟਸ ਨਾਟ, ਹਰ ਇੱਕ ਨੂੰ ਡਿਫਰੈਂਟ ਤਰ੍ਹਾਂ ਦਾ ਪਾਠ ਕਹਿੰਦੇ ਸੀਗੇ, ਪਰ ਆਈ ਥਿੰਕ ਦ ਹੋਲ ਪਰਪਸ ਵਾਸ ਕਿ ਰੂਟੀਨਲੀ ਆਪਣੇ ਰੱਬ ਨੂੰ ਯਾਦ ਕਰੋ। ਮੈਨੂੰ ਗੁਰੂ ਜੀ ਨੇ ਪਹਿਲੀ ਪੌੜੀ ਦਾ ਪਾਠ ਕਰਨ ਨੂੰ ਕਿਹਾ, ਮੇਰੇ ਮਮ ਨੂੰ ਤਿਰਕਰ ਬੈਸੋ ਅਰਜਨ ਪਿਆਰੇ ਦਾ ਸ਼ਬਦ ਕਿਹਾ, ਮੇਰੇ ਬ੍ਰਦਰ ਨੂੰ ਚੌਪਈ ਸਾਹਿਬ ਦਾ ਪਾਠ ਕਿਹਾ। And every member of our family had different thing to say. ਸੁਖਮਨੀ ਸਾਹਿਬ ਦੇ ਪਾਠ ਉਹਨਾਂ ਨੇ ਮੇਰੇ ਮਮ ਨੂੰ ਕਿਹਾ ਕਿ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। And then also ਮਾਮਾ ਨੂੰ ਕਿਹਾ ਕਿ ਮਾਮੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰੋ। ਮਾਮਾ ਨੇ ਕਦੇ ਸੁਖਮਨੀ ਸਾਹਿਬ ਤੋਂ ਜ਼ਿਆਦਾ ਪਾਠ ਨਹੀਂ ਸੀ ਕੀਤਾ, ਪਰ ਗੁਰੂ ਜੀ ਨੇ ਕਰਵਾਇਆ ਮਾਮਾ ਤੋਂ। ਔਰ ਗੁਰੂ ਜੀ ਕਹਿੰਦੇ ਸੀ ਆਪ ਪਾਠ ਕਰੋ, ਆਪ ਕਰ ਨਹੀਂ ਸਕਦੇ ਤਾਂ ਸੁਣੋ, ਜੇ ਸੁਣ ਨਹੀਂ ਸਕਦੇ ਤਾਂ ਜਿਹੜੇ ਪਾਠੀ ਤੋਂ ਤੁਸੀਂ ਪਾਠ ਕਰਾ ਰਹੇ ਹੋ ਉਹਨਾਂ ਦੀ ਸੇਵਾ ਆਪ ਕਰੋ। ਸੋ ਇਹ ਚੀਜ਼ਾਂ ਮੈਂ ਸੁਣੀਆਂ ਹੋਈਆਂ ਸੀ। ਤੇ ਜਦੋਂ ਮੈਂ US ਆਈ, ਅਸੀਂ ਆਪਣਾ ਘਰ ਲਿਆ, ਤਾਂ ਇੱਕ ਰੂਟੀਨ ਸੀ ਕਿ ਹਰ ਸਾਲ ਅਸੀਂ ਘਰੇ ਅਖੰਡ ਪਾਠ ਕਰਾਉਂਦੇ ਸੀ, ਔਰ ਸਿਰਫ ਮੈਂ ਤੇ ਮੇਰੇ ਹਸਬੈਂਡ, ਮੇਰੇ ਇਨ-ਲॉज ਹੁੰਦੇ ਸੀ, ਐਂਡ ਦੈਟਸ ਇਟ। ਅਸੀਂ ਭਾਈ ਜੀ ਨੂੰ ਘਰੇ ਜਦੋਂ ਪਾਠ ਕਰਦੇ ਸੀ, ਅਸੀਂ ਉਹਨਾਂ ਦੀ ਸੇਵਾ ਆਪ ਕਰਦੇ ਸੀ ਤੇ ਕੋਲੇ ਬੈਠ ਕੇ ਪਾਠ ਸੁਣਦੇ ਸੀ। This was the routine I had kept. So ਜਦੋਂ ਗੁਰੂ ਜੀ 2007 31 ਮਈ ਨੂੰ ਚਲੇ ਗਏ, it just somehow happened ਕਿ ਜੁਲਾਈ ਉਦੋਂ ਸੋਚਿਆ ਕਿ ਗੁਰੂ ਆਪਣਾ ਅਖੰਡ ਪਾਠ ਸਾਹਿਬ ਅਸੀਂ ਕਰਾਉਣਾ ਹੈ। ਐਂਡ ਅਸੀਂ ਜਿਹੜਾ ਪਾਠ ਕਰਾਇਆ ਉਦੋਂ ਘਰ, ਤਾਂ ਉਹਦਾ ਭੋਗ ਪਿਆ 20th ਜੁਲਾਈ। ਔਰ ਜਿਸ ਦਿਨ ਭੋਗ ਪਿਆ ਉਦੋਂ ਤੱਕ ਹਜੇ ਮੇਰਾ ਇਮੀਗ੍ਰੇਸ਼ਨ ਇਸ਼ੂ ਵੀ ਸੋਲਵ ਨਹੀਂ ਸੀ ਹੋਇਆ। We all know ਕਿ getting a green card in US, you're required to ਤੁਹਾਡਾ ਇੱਕ process ਹੈ, ਤੁਹਾਡਾ ਇੰਟਰਵਿਊ ਹੁੰਦੀ ਹੈ, ਤੁਹਾਡੇ fingerprints ਹੁੰਦੇ ਨੇ। ਸੰਗਤ ਜੀ ਮੇਰਾ ਕੁਛ ਵੀ ਨਹੀਂ ਹੋਇਆ। I took a long while, it took 7 years, but suddenly one day green cards appeared in the mailbox on July 20th 2007, and that's the day ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਸੀ। ਬੜੀ ਖੁਸ਼ੀ ਹੋਈ। ਫਿਰ ਸਭ ਤੋਂ ਪਹਿਲੀ ਚੀਜ਼ ਤਾਂ ਇਹ ਸੀ ਕਿ ਹਰ ਬੰਦਾ ਜਦੋਂ ਤੁਹਾਡਾ ਇੱਥੇ ਇਮੀਗ੍ਰੇਸ਼ਨ ਹੁੰਦਾ, ਸਭ ਨੂੰ ਆਉਂਦਾ ਵੀ ਹੁਣ ਇੰਡੀਆ ਚੱਲੀਏ, ਮਿਲ ਕੇ ਆਈਏ ਸਾਰਿਆਂ ਨੂੰ। ਮੇਰੇ ਮਨ ਚ ਬਹੁਤ ਸੀ, ਮੈਂ ਅਮਨ ਨੂੰ, ਆਪਣੇ ਹਸਬੈਂਡ ਨੂੰ ਗੁਰੂ ਜੀ ਨਾਲ ਮਿਲਾਉਣਾ ਚਾਹੁੰਦੀ ਸੀ, ਪਰ ਦੈਟ ਵਾਸ ਗੁਰੂ ਜੀ ਉਦੋਂ ਚਲੇ ਗਏ। ਮੈਂ ਕਿਹਾ ਗੁਰੂ ਜੀ ਤੁਸੀਂ ਹੁਣ ਦਿੱਤਾ ਗ੍ਰੀਨ ਕਾਰਡ, ਹੁਣ ਤੁਸੀਂ ਆਪ ਹੀ ਚਲੇ ਗਏ। ਪਰ we went back to India, ਬੜੇ ਮੰਦਿਰ ਗਏ ਗੁਰੂ ਜੀ ਦੀ। ਸੰਗਤ ਜੀ ਮੈਂ ਉਦੋਂ ਦੀ ਗੱਲ ਕਰ ਰਹੀ ਹਾਂ, ਜਦੋਂ ਪਹਿਲੀ ਵਾਰ, ਹਰ ਪੁਰਾਣੀ ਸੰਗਤ ਨੂੰ ਪਤਾ ਹੈ ਕਿ ਗੁਰੂ ਜੀ ਨੂੰ ਫਿਜ਼ੀਕਲ ਫਾਰਮ ਚ ਮੱਥਾ ਟੇਕਣਾ, ਤੇ ਉਸ ਤੋਂ ਬਾਅਦ ਇਟਸ ਨਾਟ ਐਨ ਐਮਪਟੀ ਚੇਅਰ। ਮੈਂ ਉਦੋਂ ਦੀ ਗੱਲ ਕਰ ਰਹੀ ਹਾਂ ਕਿ ਜਦੋਂ ਫਿਰ ਖਾਲੀ ਚੇਅਰ ਨੂੰ, ਗੁਰੂ ਜੀ ਨੂੰ ਫਿਜ਼ੀਕਲੀ ਚੇਅਰ ਤੇ ਨਾ ਦੇਖ ਕੇ ਮੱਥਾ ਟੇਕਣਾ ਬਹੁਤ ਬਹੁਤ ਪੇਨਫੁਲ ਚੀਜ਼ ਸੀ। ਬਹੁਤ ਵਿਰਾਗ ਆਇਆ ਸੰਗਤ ਜੀ ਜਦੋਂ ਮੈਂ ਗੁਰੂ ਜੀ ਦੀ ਖਾਲੀ ਚੇਅਰ ਨੂੰ ਮੱਥਾ ਟੇਕਿਆ, ਕਿ ਐਂ ਲੱਗਿਆ ਤੁਸੀਂ ਚਲੇ ਗਏ ਗੁਰੂ ਜੀ, ਬਟ somehow the soul
cried so much कि कित्थे चले गए तुसी गुरु जी. So ਜਦੋਂ ਅਸੀਂ land ਕੀਤੇ ਸੀ, that's what happened, went to ਬੜੇ ਮੰਦਿਰ. ਔਰ ਜਦੋਂ ਅਸੀਂ ਉਸ ਵਾਰ ਪਟਿਆਲੇ ਆਏ ਤਾਂ ਗੁਰੂ ਜੀ ਦੇ ਫਾਦਰ ਸਾਹਿਬ ਬਾਪੂ ਜੀ ਸਾਡੇ ਪਿੱਛੇ ਹੀ ਆ ਗਏ. ਅਚਾਨਕ ਹੀ ਕੋਈ ਉਹਨਾਂ ਨੇ ਕੋਈ ਕੰਮ ਨਹੀਂ ਸੀ ਉਹਨਾਂ ਨੂੰ, ਜਾਂ ਉਹਨਾਂ ਨੇ ਕੋਈ ਇਹ ਨਹੀਂ ਸੀ ਕਿਹਾ ਕਿ ਮੈਂ ਆਉਂਗਾ. ਵਿਦਆਊਟ ਨੋਟੀਫਿਕੇਸ਼ਨ ਹੀ ਕੇਮ. ਐਂਡ ਜਦੋਂ ਆ ਕੇ ਉਹ ਬੈਠੇ ਡਰਾਇੰਗ ਰੂਮ 'ਚ, ਮੈਂ ਮਿਲੀ. somehow I think it was ਗੁਰੂ ਜੀ ਦਾ ਇੱਕ ਤਰੀਕਾ ਸੀ ਮੈਨੂੰ ਦੱਸਣ ਦਾ ਕਿ ਮੈਂ ਕਿਤੇ ਨਹੀਂ ਗਿਆ. ਗੁਰੂ ਜੀ ਸਿਰਫ ਗੁਰੂ ਜੀ ਸੀ, ਉਹਨਾਂ ਤੋਂ ਬਿਨਾਂ ਹੋਰ ਕੋਈ ਗੁਰੂ ਜੀ ਨਾ ਹੈ ਨਾ ਹੋਣਾ. ਖੁਦ ਬਾਪੂ ਜੀ ਵੀ ਗੁਰੂ ਜੀ ਨਹੀਂ ਸੀ, ਪਰ ਕਈ ਵਾਰੀ ਕਿਸੇ ਫਾਰਮ 'ਚ ਗੁਰੂ ਜੀ ਤੁਹਾਨੂੰ ਦਿਖਾਉਂਦੇ ਨੇ ਕਿ ਜਦੋਂ ਬਾਪੂ ਜੀ ਨੂੰ ਮੈਂ ਉਦੋਂ ਮਿਲੀ, ਜਦੋਂ ਅਸੀਂ 에ਅਰਪੋਰਟ ਤੋਂ ਘਰ ਪਹੁੰਚੇ ਤੇ ਬਾਪੂ ਜੀ ਆਏ, ਇੰਨੀ ਖੁਸ਼ਬੂ ਗੁਰੂ ਜੀ ਦੀ ਆਈ ਸੰਗਤ ਜੀ. ਐਂਡ ਦ ਵੇ ਬਾਪੂ ਜੀ looked at me, my soul knew ਕਿ ਗੁਰੂ ਜੀ is looking at me. ਔਰ ਬਾਪੂ ਜੀ ਨੇ ਕਿਹਾ ਕਿ ਮਾਮਾ ਨੂੰ ਕਿਹਾ ਕਿ ਬੱਚਿਆਂ ਨੂੰ ਐਤਵਾਰ ਨੂੰ ਦੁਗਰੀ ਲੈ ਕੇ ਆਇਓ. ਨਹੀਂ, ਐਤਵਾਰ ਨਹੀਂ ਕਿਹਾ, ਗੁਰੂ ਜੀ ਨੇ ਕਿਹਾ ਬੱਚਿਆਂ ਨੂੰ ਦੁਗਰੀ ਲੈ ਕੇ ਆਇਓ. ਉਦੋਂ ਸਤਸੰਗ ਨਹੀਂ ਸੀ ਹੁੰਦੇ. ਦਿਸ ਵਾਜ਼ ਗੁਰੂ ਜੀ ਹਲੇ ਗਏ ਹੀ ਸੀਗੇ. 2007 ਅਗਸਤ ਦੀ ਗੱਲ ਹੈ. ਤੇ ਅਸੀਂ ਇੱਕ ਦੋ ਦਿਨ ਬਾਅਦ ਜਦੋਂ ਦੁਗਰੀ ਪਹੁੰਚੇ ਗਏ ਤਾਂ ਉਦੋਂ ਗੁਰੂ ਜੀ ਦਾ ਪੁਰਾਣਾ ਹੀ ਘਰ ਹੁੰਦਾ ਸੀ. ਬੜੇ ਮੋਰ ਹੁੰਦੇ ਸੀ ਉੱਥੇ, ਪੀਕੌਕਸ. ਤੇ ਬਾਪੂ ਜੀ ਨੇ ਕੋਈ ਗੁਰੂ ਜੀ ਨਾਲ ਨਹੀਂ ਸੀ ਗੱਲ ਕੀਤੀ ਬੇਬੀ ਹੋਣ ਦੀ, ਜੋ ਵੀ ਸੀਗੀ. ਬਾਪੂ ਜੀ ਨਾਲ ਤਾਂ ਗੱਲ ਕਰਨ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ. ਤਾਂ ਉਹਨਾਂ ਨੇ ਮਾਮਾ ਨੂੰ ਕਿਹਾ ਕਿ ਘਰ ਜਾ ਕੇ ਬੱਚਿਆਂ ਨੂੰ ਮਿੱਠੇ ਚੌਲ ਖਵਾ ਦਿਓ. ਅਸੀਂ ਘਰ ਆ ਕੇ ਮਿੱਠੇ ਚੌਲ ਖਾਦੇ. November of 2007 my pregnancy was confirmed that I'm pregnant. ਉਹ ਤਾਂ ਚਲੋ ਪਹਿਲਾਂ ਵੀ ਮੇਰੇ ਨਾਲ ਹੋ ਚੁੱਕਿਆ ਸੀ because I had miscarried so many times. ਔਰ ਮੈਨੂੰ ਲੱਗਦਾ ਸੀਗਾ ਕਿ ਇਸ ਵਾਰੀ ਵੀ ਉਵੇਂ ਹੀ ਹੋਊਗਾ ਮੇਰੇ ਨਾਲ. But I was wrong. I did not realize ਕਿ ਮੈਂ ਬੜੇ ਮੰਦਿਰ ਜਾ ਕੇ ਆਈ. And Sangat ji, following year, again the date July 20th, 2008, my beautiful daughter was born with Guruji's blessings and meher. बहुत शुक्र है गुरु जी, बहुत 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 शुक्र है. मैं अपनी बेटी का ही सत्संग कर दिया संगत जी. बहुत सियाना, बड़ा सुलझा होया ठहरिया होया बच्चा गुरु जी ने मैनू दिता. Every day she makes me a better mom. छोटी हुंदी नूं इहनूं बहुत ज़्यादा सीजनल एलर्जीज सीगियां. पेड़ां तो, ग्रास तो, to a point कि every other month she was taking antibiotics. The ear tubes भी पवाए, पर those allergies were continuous. ਜਦੋਂ ਇਹ she was 4 years old, that's when I found Beria Sangat in 2012. ਉਸ ਤੋਂ ਬਾਅਦ ਸਤਸੰਗ ਦਾ ਸਿਲਸਿਲਾ ਸ਼ੁਰੂ ਹੋਇਆ. ਫਿਰ ਲੰਗਰ ਸ਼ੁਰੂ ਹੋਇਆ ਔਰ ਲੰਗਰ ਦੇ ਫਾਰਮ 'ਚ ਫਿਰ ਟ੍ਰੀਟਮੈਂਟ ਸ਼ੁਰੂ ਹੋਇਆ ਮੇਰੀ ਬੇਟੀ ਦਾ. ਔਰ ਸੰਗਤ ਜੀ, ਮੈਂ ਅੱਜ she is 15 years old now. ਮੈਨੂੰ ਪਤਾ ਹੀ ਨਹੀਂ ਚੱਲਿਆ ਉਹਦੀਆਂ ਐਲਰਜੀਜ਼ ਕਦੋਂ ਕਿੱਥੇ ਗਾਇਬ ਹੋ ਗਈਆਂ. I don't even know ਕਿ ਉਹ ਸੀਗੀਆਂ. ਅਸੀਂ ਇਹਦੇ ਕਾਫੀ ਸ਼ਾਰਟਸ, ਜਿਵੇਂ ਹੁੰਦਾ ਨਹੀਂ ਕਿ ਐਲਰਜੀ ਟੈਸਟ ਹੁੰਦੇ ਨੇ, ਔਰ ਡਾਕਟਰ ਨੇ ਰეკਮੈਂਡ ਕੀਤਾ ਕਿ ਇਹਦੇ 2-3 ਸਾਲ ਅਗਰ ਤੁਸੀਂ ਥਾਈਜ਼ 'ਚ ਸ਼ਾਰਟਸ ਲਵਾਓਗੇ ਤਾਂ ਇਹਦੀ ਐਲਰਜੀ ਠੀਕ ਹੋ ਜਾਊਗੀ. I denied all of that ਕਿ ਮੈਂ ਨਹੀਂ ਕਰਾਉਣਾ ਇਹ, not knowing ਕਿ ਇਲਾਜ ਕਿਵੇਂ ਹੋਊਗਾ. ਪਰ ਗੁਰੂ ਜੀ ਦਾ ਲੰਗਰ ਹੀ ਖਾਦਾ ਸੰਗਤ ਜੀ, ਉਸ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਕੀਤਾ. And she is, I don't even know when those allergies vanished. So with my daughter, this last year of 2023 was a big, huge blessing in our life, in the form of how Guruji blessed my daughter with a life extension.
So in mama ਮੇਰੇ mother ਹਰ ਸਮਰ ਚ ਆਉਂਦੇ ਨੇ ਸਾਡੇ ਕੋਲ ਰਹਿਣ ਵਾਸਤੇ ਕਿਉਂਕਿ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ. This year when she was booking the ticket anywhere first week June ਚ ਆ ਜਾਂਦੇ ਨੇ and mama stays for month and a half. ਤਾਂ ਇਸ ਟਾਈਮ ਜਦੋਂ ਮਮਾ ਨੇ ਟਿਕਟ ਬੁੱਕ ਕਰਾਈ and she said ਕਿ ਮੇਰੀ 6 ਜੂਨ ਦੀ ਟਿਕਟ ਹੈ. ਓਕੇ. ਤੇ ਜਦੋਂ ਫਿਰ ਹਫ਼ਤਾ ਪਹਿਲਾਂ ਬਿਫੋਰ ਹਰ ਫਲਾਈਟ ਕਹਿੰਦੇ ਨਹੀਂ ਨਹੀਂ ਮੇਰੀ ਨਾ ਟਿਕਟ 2 ਜੂਨ ਦੀ ਹੈ 6 ਦੀ ਨਹੀਂ ਹੈਗੀ. ਮੈਂ ਕਿਹਾ ਇਹ ਚੇਂਜ ਕਦੋਂ ਹੋਗੀ? ਕਹਿੰਦੇ ਪਤਾ ਨਹੀਂ ਮੇਰੇ ਬ੍ਰਦਰ ਨੇ ਕਹਿੰਦੇ 6 ਤੋਂ ਪਤਾ ਨਹੀਂ 2 ਕਿਉਂ ਕਰਤੀ. ਚਲੋ ਠੀਕ ਹੈ 2 ਹੋ ਗਈ. ਚਲੋ ਈਵਨ ਬੈਟਰ ਮਾਮਾ ਜਲਦੀ ਆ ਜਾਣ. and that's a graduation week also. ਤਾਂ ਸੰਗਤ ਜੀ ਸਾਡੇ ਬਹੁਤ ਬਹੁਤ ਪਿਆਰੀ ਸੰਗਤ ਹੈ ਤੇ ਸਾਡਾ ਬਹੁਤ ਪਿਆਰ ਹੈ ਆਪਸ ਚ. ਇੱਕ ਹੋਰ ਬੱਚਾ ਹੈ ਉਹਨਾਂ ਦੀ ਗ੍ਰੈਜੂਏਸ਼ਨ ਸੀਗੀ ਤੇ ਸੈਕਿੰਡ ਮਾਰਨਿੰਗ ਨੂੰ ਮਾਮਾ US ਆਏ ਨੇ. ਅਸੀਂ ਉਹਨਾਂ ਨੂੰ ਪਿਕ ਕੀਤਾ ਤੇ ਉਸੇ ਸ਼ਾਮ ਨੂੰ ਬੱਚੇ ਦੀ ਗ੍ਰੈਜੂਏਸ਼ਨ ਸੀ. ਤਾਂ there is only 1 or 2 families ਜਿੱਥੇ my daughter Amanya, she's allowed to stay and sleep over and that family is one. ਤਾਂ ਕਹਿੰਦੀ ਨਾਨੀ ਮਾਮਾ ਮੈਂ ਗ੍ਰੈਜੂਏਸ਼ਨ ਹੈ I have to stay there. ਚਲੋ ਬੱਚੇ ਦੀ ਗ੍ਰੈਜੂਏਸ਼ਨ ਹੋਈ. ਬੜੀ ਖੁਸ਼ੀ ਦਾ ਦਿਨ ਸੀ. ਸ਼ਾਮ ਨੂੰ ਗ੍ਰੈਜੂਏਸ਼ਨ ਸੈਰੀਮਨੀ ਸੀ. ਉਸ ਤੋਂ ਬਾਅਦ ਉਹਨਾਂ ਨੇ ਘਰੇ ਕੇਕ ਵਗੈਰਾ ਕੱਟਿਆ ਐਂਡ ਦੈਨ ਬੱਚਿਆਂ ਦੀ ਆਈ ਐਮ ਨੋਟ ਸ਼ੋਰ ਕਿ ਗਲੋਬਲੀ ਇਹ ਚੀਜ਼ ਹੈ ਕਿ US ਚ ਹੈ. ਬੱਚਿਆਂ ਨੂੰ ਇਹ ਹੁੰਦਾ ਕਿ ਕੁਝ ਬਾਹਰੋਂ ਖਾ ਕੇ ਆਈਏ and they want to go and pick up food themselves sometimes. So they went to grab some food and things happened and bache met with a terrible car accident. ਅਸੀਂ ਮੈਂ ਤੇ ਅਮਨ ਅਸੀਂ ਆਪਣੇ ਘਰ ਸੀਗੇ. ਰਾਤ ਨੂੰ ਜਦੋਂ ਤੁਹਾਨੂੰ ਇਹ ਜੀ ਕਾਲ ਆਉਂਦੀ ਹੈ from the police ki do you know where your daughter is and she's met with a car accident. Terrible thing. ਕਿਸੇ parent ਨੂੰ ਇਹ ਚੀਜ਼ਾਂ ਸੁਣਨ ਨੂੰ ਕਦੇ ਨਾ ਮਿਲਣ ਸੰਗਤ. Anyhow all the 5 kids they met. There were 5 kids in the car and all they had done was stepped out to get some food and they met with this terrible car crash. The car blasted. All the kids survived. All the kids were fine. They were transported to hospitals. और सब बाजरा पै गया. गए असी भी hospital गए. That sight when I saw. और ਜਦੋਂ ਘਰੋਂ ਨਿਕਲਣ ਲੱਗੇ ਜਦੋਂ ਇਹ ਖਬਰ ਆਈ and ਮਾਮਾ ਹਜੇ 2 ਤਰੀਕ ਨੂੰ ਪਹੁੰਚੇ ਹੀ ਸੀਗੇ. ਉਸੇ ਰਾਤ ਇਹ ਐਕਸੀਡੈਂਟ ਹੋਇਆ. I have a younger son too. ਜੇ ਮਾਮਾ ਉਸ ਦਿਨ ਨਾ ਆਏ ਹੁੰਦੇ ਮੈਂ ਤੇ ਅਮਨ ਆਪਣੇ ਬੇਟੇ ਨੂੰ ਛੱਡ ਕੇ ਅਸੀਂ ਹਸਪੀਟਲ ਨਹੀਂ ਸੀ ਜਾ ਸਕਦੇ. This was all planned by Guruji. This was all done by Guruji. Mama was there. She took care of my son and me and Aman were able to rush to the hospital. And I saw the most ਸੰਗਤ ਜੀ ਉਹਨੂੰ ਨਾ ਤੁਸੀਂ ਬਿਊਟੀਫੁਲ ਸਾਈਟ ਕਹਿ ਸਕਦੇ ਨਾ ਉਹਨੂੰ ਟੈਰੀਬਲ ਸਾਈਟ ਕਹਿ ਸਕਦੇ ਕਿਉਂਕਿ ਬਿਊਟੀਫੁਲ ਇਨ ਦ ਸੈਂਸ that I saw my daughter is fine, her eyes are blinking and she was smiling at me. And terrible because she was just smothered in blood. I would just say it was a blessed sight because Guruji was there. देखा ਉਹਦੇ ਉੱਪਰ 14-15 ਡਾਕਟਰ ਖੜੇ ਨੇ ਕੋਈ ਪਤਾ ਨਹੀਂ ਕੀ ਹੋ ਰਿਹਾ ਬਟਾ somehow ਗੁਰੂ ਜੀ ਨੇ ਨਾ ਜਦੋਂ ਅਸੀਂ ਘਰੋਂ ਨਿਕਲਣ ਲੱਗੇ ਇੱਕੋ ਹੀ ਅਰਦਾਸ ਹੁੰਦੀ ਉਹੀ ਗੱਲ ਹੈ ਕਿ ਮੰਗ ਨਾ ਬੈਠੀਏ ਕੁਛ. ਮੈਂ ਗੁਰੂ ਜੀ ਨੂੰ ਇਹੀ ਅਰਦਾਸ ਕਰਕੇ ਨਿਕਲੀ ਕਿ ਗੁਰੂ ਜੀ ਜੋ ਵੀ ਹੈ ਮੈਨੂੰ ਹਿੰਮਤ ਬਖਸ਼ਿਓ ਤੇ ਮੇਰੇ ਨਾਲ ਰਹੋ. ਕਹਿਣ ਦੀ ਵੀ ਜ਼ਰੂਰਤ ਨਹੀਂ ਹੈ ਪਰ ਇੱਕ ਆਪਣੇ ਵੱਲੋਂ ਇਹ ਹੁੰਦਾ ਕਿ ਗੁਰੂ ਜੀ ਮੇਰੇ ਨਾਲ ਮੇਰਾ ਹੱਥ ਫੜ ਲਓ. My husband could not even drive the car because it was such a terrible news. मैं ही कार चला के गई. The hospital was 1 hour away because she was transported. I don't know how she got transported into that specialized trauma center for the kids. पहुंचे देखा that site
ਕੋਈ ਕੁਛ ਉਹ ਜੇ ਐਕਸ-ਰੇਜ਼ ਚੱਲ ਰਹੇ ਨੇ, ਜੋ ਵੀ ਉਹਨਾਂ ਦੇ ਹਜੇ ਸਿਰਫ ਡਾਇਗਨੋਸਿਸ ਹੀ ਚੱਲ ਰਿਹਾ ਹੈ, ਕੋਈ ਪਤਾ ਨਹੀਂ ਕੀ ਹੋਊਗਾ। My daughter is unable to breathe in the sense she was having a labored breathing. They cut her ਉਂਗਲ ਟੇਢੀ ਮੇਢੀ ਹੋਈ ਪਈ ਹੈ। They are not letting her move, not even move her neck. Somehow ਉਹਨੂੰ ਕੁਛ ਕਿਸੇ ਤਰ੍ਹਾਂ ਉਹਨੂੰ ਕੋਈ ਦੇਖਿਏ she took a nap. ਔਰ Sangat ji, Guruji is always there. But how do we get his messages? How do we ਆਪਾਂ ਨੂੰ ਕਿਵੇਂ ਉਹਨਾਂ ਨਾਲ ਮੈਂ ਜਿਵੇਂ ਕਨੈਕਟ ਕਰਦੀ ਹਾਂ ਕਿ ਮੇਰੇ ਕੋਲ ਲਾਈਟ ਆਫ ਡਿਵਿਨਿਟੀ ਹੈ ਜੋ ਕਿ ਉਹਨਾਂ ਨੇ ਆਪ ਲਿਖਾਈ ਹੈ ਗੁਰੂ ਜੀ, ਔਰ ਹਰ ਮੌਕੇ ਤੇ ਮੈਨੂੰ ਉਹਦੇ ਥਰੂ ਹੀ ਆਨਸਰ ਮਿਲਦਾ। ਮੈਂ ਗੁਰੂ ਜੀ ਨੂੰ ਅਰਦਾਸ ਕੀਤੀ ਕਿ ਗੁਰੂ ਜੀ ਮੈਨੂੰ ਪਤਾ ਹੈ ਤੁਸੀਂ ਇੱਥੇ ਹੈਗੇ ਹੋ, ਪਰ ਮੈਨੂੰ ਦਰਵਾਸ ਦੇ ਦਿਓ ਤਾਂ ਕਿ ਮੈਂ ਸ਼ਾਂਤ ਰਵਾਂ, ਮੈਨੂੰ ਇਹ ਚੀਜ਼ ਰੈਟਲ ਨਾ ਕਰੇ, ਮੈਨੂੰ ਦਰਵਾਸ ਦਿਓ। ਐਂਡ ਇਹ ਕਹਿ ਕੇ ਮੈਂ ਰੈਂਡਮਲੀ ਕੋਈ ਜਿਵੇਂ ਆਪਾਂ I'm sure most of the Sangat does that. I opened a random page from Light of Divinity and Sangat ji, you will not believe what opened. I still have a screenshot of that page. That satsang was about a 14-year-old child who had met with a car accident and how Guruji protected her and how she was saved from being debilitating because of anything from that accident. And Kime Guruji ne later on how she became a doctor herself and helped the other people. This was the satsang that opened that time when I'm sitting in the emergency room right next to my daughter who had met with an accident. Guruji ਇੱਕ ਚੀਜ਼ ਕਹਿੰਦੇ ਹੁੰਦੇ ਸੀ, there are no chances, there is no coincidence. Guruji ਕਹਿੰਦੇ ਸੀ, it is not by chance, it is by choice. And Guruji ਨੇ ਮੈਨੂੰ ਇਹ ਗੱਲ ਕਹੀ ਸੀ, it is not by choice, it is my choice. Thank you Guruji. So ਇੱਕਦਮ ਮੈਂ ਖੁਸ਼ ਇੰਨੀ ਹੋ ਗਈ ਸੰਗਤ ਜੀ ਕਿ everything's fine. ਖੁਸ਼ ਤਾਂ ਮੈਂ ਉਹਦੀਆਂ ਅੱਖਾਂ ਜਦੋਂ ਝਪਕਦੀਆਂ ਦੇਖ ਲਈਆਂ ਸੀ ਨਾ ਆਪਣੀ ਬੇਟੀ ਦੀਆਂ, ਮੈਂ ਖੁਸ਼ ਤਾਂ ਉਦੋਂ ਹੀ ਹੋ ਗਈ ਸੀ। And today marks 7 months to that accident. Few years back, with Guruji's hukam, we had started doing satsangs in our house every first Tuesday. And that happened to be a Saturday ਜਦੋਂ ਕਿ because every Sangat wants to do seva, ਤਾਂ ਲੰਗਰ ਸੇਵਾ ਮੈਂ Saturday ਨੂੰ post ਕਰਦੀ ਹਾਂ। And while sitting there, it was that time when I had to post the seva. ਤੇ ਮੈਂ ਇੰਨੀ ਖੁਸ਼ ਹੋ ਗਈ ਸੰਗਤ ਜੀ, can you believe ਕਿ ਮੈਂ emergency room 'ਚ ਬੈਠੀ ਖੁਸ਼ ਹੋ ਰਹੀ ਹਾਂ। And in that ਲੰਗਰ ਸੇਵਾ I posted ਖੀਰ ਕਿ ਖੁਸ਼ੀ ਦਾ time ਹੈ, ਬੱਚਾ ਜ਼ਿੰਦਾ ਹੈ। And in the meanwhile, we came to know कि बाकी सारे बच्चे भी they all survived. Yes, they went through their own process of healing. बस सारे बच्चे ठीक हैं। In the coming days, we were in the hospital. This was Saturday, and उन्होंने सानू admit कर लिया. And by the evening, we came to know that my daughter has 14 fractures on her back, and then on her finger, जो भी कुछ बहुत कुछ सीगा. But Guruji ने मैं बहुत डिटेल्स नहीं जाऊंगी क्योंकि there is too much detail for this accident. But Guruji has taken care of this whole thing even with 0.1 millimeter also. जे spine चला जाता with only a matter of 0.1 millimeter. The doctor told me she did a particular action कि she would be doing this. मैंने समझ नहीं आई, मैं क्या what is that? She said she would be on the wheelchair. So Tuesday ਨੂੰ satsang ਸੀਗਾ ਘਰੇ, Saturday ਅਸੀਂ hospital 'ਚ ਬੈਠੇ ਹਾਂ। There is no way they are gonna discharge us. ਇਹਨਾਂ ਨੂੰ ਇਹ ਨਹੀਂ ਸੀ ਪਤਾ ਹਲੇ ਕਿ ਇਹਦੀ back ਦੀ surgery ਹੋਊਗੀ। It's terrible time ਸੰਗਤ ਜੀ, terrible. ਇਹ ਸਿਰਫ ਹੁਣ ਗੱਲਾਂ ਕਰਨੀਆਂ ਸੌਖੀਆਂ ਨੇ, ਉਹਨਾਂ ਚੀਜ਼ਾਂ 'ਚੋਂ ਲੰਘਣਾ ਉਹਨਾਂ ਦੀ ਮਿਹਰ ਤੋਂ ਬਿਨਾਂ ਤੁਸੀਂ ਨਹੀਂ ਲੰਘ ਸਕਦੇ। ਪਰ ਸਿਰਫ
ਔਰ ਚੰਗਾ ਮਾੜਾ ਹਰ ਟਾਈਮ ਲੰਘ ਜਾਂਦਾ, ਪਰ ਚੜ੍ਹਦੀ ਕਲਾ ਨਾਲ ਆਪਣੇ ਦਿਲ ਨੂੰ ਸਥਿਰ ਕਰਕੇ ਉਸ ਟਾਈਮ ਚ ਲੰਘਣਾ is only with his meher. And that's how Guruji made it possible. ਗੁਰੂ ਜੀ ਨੇ ਡੋਲਣ ਨਹੀਂ ਦਿੱਤਾ, ਹਿੱਲਣ ਨਹੀਂ ਦਿੱਤਾ, ਰੋਣ ਨਹੀਂ ਦਿੱਤਾ. In fact, we were happy. ਅਸੀਂ ਸਿਰਫ ਇਹੀ ਕਹੀ ਜਾ ਰਹੇ ਸੀ, ਬਹੁਤ ਸ਼ੁਕਰ ਹੈ ਗੁਰੂ ਜੀ ਦਾ, ਇਹ ਤਾਂ ਬਿਲਕੁਲ ਠੀਕ ਹੈ, ਬਹੁਤ ਸ਼ੁਕਰ ਹੈ ਗੁਰੂ ਜੀ ਦਾ, ਇਹ ਤਾਂ ਬਿਲਕੁਲ ਠੀਕ ਹੈ. ਔਰ ਜੋ ਸਾਨੂੰ ਲੋਕ ਮਿਲਣ ਆ ਰਹੇ ਸੀ, everybody was surprised. ਸੰਗਤ ਜੀ, it was such an accident ਕਿ ਅੱਜ ਵੀ ਬੇ ਏਰੀਆ ਚ ਉਸ ਐਕਸੀਡੈਂਟ ਦੀ ਨਿਊਜ਼ ਆਉਂਦੀ ਹੈ ਕਿ ਪਹਿਲਾਂ ਤਾਂ ਇਹ ਨਿਊਜ਼ ਸੀ ਕਿ ਉਸ ਐਕਸੀਡੈਂਟ ਚ ਕੋਈ ਬੱਚਾ ਸਰਵਾਈਵ ਹੀ ਨਹੀਂ ਕੀਤਾ, ਔਰ ਦੂਜੀ ਹੁਣ ਇਹ ਆਉਂਦੀ ਹੈ ਕਿ all the kids, it was a miracle that happened that all the kids survived in that accident. Only him, only his meher. The house where they had left from, where the graduation was, is a house where satsang happens every week. ਜਿੱਥੇ ਸੰਗਤ ਇਕੱਠੀ ਹੁੰਦੀ ਹੈ, ਉੱਥੋਂ ਕਿਵੇਂ ਗੁਰੂ ਜੀ ਦੀ ਮਿਹਰ ਬੱਚਿਆਂ ਦੇ ਨਾਲ ਨਾ ਹੋਵੇ, ਹੋ ਹੀ ਨਹੀਂ ਸਕਦਾ. ਤਾਂ ਹੀ ਮੈਂ ਕਹਿ ਰਹੀ ਹਾਂ ਕਿ ਇਸ ਐਕਸੀਡੈਂਟ ਦੇ ਤਾਂ ਬਹੁਤ ਜ਼ਿਆਦਾ ਡਿਟੇਲਸ ਨੇ, ਪਰ I'm just gonna talk how he blessed my daughter, ਕਿਉਂਕਿ ਬਾਕੀ ਹਰ ਬੱਚੇ ਦਾ ਇੱਕ ਆਪਣਾ ਆਪਣਾ ਸਤਸੰਗ. ਸੋ ਮੈਂ ਖੁਦ ਡਾਕਟਰ ਹਾਂ ਸੰਗਤ ਜੀ. ਮੈਨੂੰ ਜਦੋਂ ਅਮਾਨਿਆ ਦੀ ਲੈਫਟ ਰਿੰਗ ਫਿੰਗਰ ਟੁਵਰਡਸ ਦ ਜੁਆਇੰਟ, ਉਹਦਾ piece of bone was totally separated, and the doctor had shown me the x-ray ਕਿ ਇੱਥੋਂ ਟੁੱਟੀ ਹੋਈ ਹੈ, it's going to take 6 weeks for her to heal. ਉਹਨਾਂ ਨੇ ਸੋਨਾ ਜਾਂ ਉਹਦੇ ਪਲਾਸਟਰ ਲਾਤਾ, ਫਿਰ ਉਹ ਸਮਝਾਤਾ ਕਿ ਇਹਨੂੰ ਤੁਸੀਂ ਸਕ੍ਰੈਚ ਨਹੀਂ ਕਰਨਾ, you know, all those things ਕਿ ਬੱਚੇ can fiddle with it. It was a big cast all the way to her elbow. ਤੇ this was one of the fractures. ਬਾਕੀ ਉਹਦੇ ਜਿਹੜੇ ਬੈਕ ਤੇ ਸੀ ਵੀ ਉਹਨੂੰ ਬ੍ਰੇਸ ਪਾ ਕੇ ਰੱਖਣੀ ਹੈ. ਸਮਝ ਨਹੀਂ ਸੀ ਆ ਰਿਹਾ ਕਦੋਂ ਛੁੱਟੀ ਮਿਲੂ. And then ਪਰ ਗੁਰੂ ਜੀ, with Guru Ji's meher, there was no surgery that took place. And ਮੈਂ ਸੋਚਿਆ ਸੀ ਕਿ Tuesday ਘਰੇ ਸਤਸੰਗ ਤਾਂ ਹੋਊਗਾ ਹਰ ਹਾਲਤ ਚ. We have to say Shukarana to Guru Ji for blessing us. ਪਰ ਭਾਵੇਂ ਮੈਂ hospital ਤੋਂ ਜਾ ਕੇ ਸਤਸੰਗ ਸੰਗਤ ਅਟੈਂਡ ਕਰਕੇ ਮੈਂ ਵਾਪਸ ਆ ਜਾਵਾਂ, ਪਰ ਗੁਰੂ ਜੀ ਦੇ ਤਾਂ ਆਪਣੇ ਤਰੀਕੇ ਨੇ. ਮੰਡੇ ਈਵਨਿੰਗ ਅਚਾਨਕ ਰਾਤ ਨੂੰ 9 ਵਜੇ ਕੌਣ ਡਿਸਚਾਰਜ ਪੇਪਰ ਸਾਈਨ ਕਰਦਾ ਸੰਗਤ ਜੀ? They told us ਕਿ Abhanya is all clear to go home. We came home Tuesday. She was the one ਜਿਹਨੇ ਗੁਰੂ ਜੀ ਨੂੰ ਭੋਗ ਲਵਾਇਆ. After that accident, after those 14 fractures on her back, on her finger, ਉਸ ਤੋਂ ਬਾਅਦ ਇਹਦੀ ਕੇਅਰ ਅਸੀਂ ਇੱਥੇ ਲੋਕਲੀ ਐਸਟੈਬਲਿਸ਼ ਕੀਤੀ to get her continuing care. ਤਾਂ this was Tuesday. ਉਸ ਤੋਂ ਬਾਅਦ Friday ਦੀ ਗੱਲ ਹੈ ਜਦੋਂ ਇਹਦੇ ਫਿੰਗਰ ਵਾਲੇ ਡਾਕਟਰ ਨੂੰ ਅਸੀਂ ਮਿਲੇ, just so she can have a follow-up. ਤਾਂ routinely they did x-rays again to start her records here. ਉਹਨਾਂ ਨੇ ਜਦੋਂ x-ray ਕੀਤਾ, the doctor looked at me, ਕਹਿੰਦੀ where was the fracture? ਮੈਂ ਕਹਿੰਦੀ I don't see any fracture anywhere on the finger. 2 ਦਿਨਾਂ 'ਚ ਕਿਹੜੇ fracture heal ਹੁੰਦੇ ਨੇ ਸੰਗਤ ਜੀ? She took off the cast, she cut off her cast, she sent her home with a little bit of band-aid. ਕਹਿੰਦੀ ਕਿਉਂਕਿ emergency room ਵਾਲੇ ਡਾਕਟਰ ਨੇ ਇਹ ਲਾਈ ਹੈ ਤਾਂ I have to put this on, but otherwise I am not seeing anything. ਨਾ ਉਹਦੀ finger ਤੇ ਕਦੇ swelling ਹੋਈ, and I saw the fracture myself in the x-rays. And then I saw the x-ray again after 2 days, there was no fracture. It's not possible without his meher. It is all Guruji. Us to baad Sangat ji, we had planned this cruise 6 mahine pehla in June. Mama bhi aaye si, so we had planned this ki me, Amanya and Mama and other Sangat families, we will go on this cruise to Alaska. Now the next thing was ki how can I take a fractured child after this much trauma on a cruise? Dr. Reena Labbe, sanu neurosurgeon, there was lot of things ki koi doctor da established nahi si ho raha, because
For everything, it needed a different specialist. मैं ਇੰਨੀ ਕੁ ਉਸ ਦਿਨ ਫਰਸਟ੍ਰੇਟ ਹੋ ਗਈ ਸੀ 2 ਦਿਨ ਮੈਂ ਲਗਾਤਾਰ ਫੋਨ ਤੇ ਕਾਲਾਂ ਦਿਸ ਦੈਟ ਨਹੀਂ ਕੁਝ ਹੋ ਰਿਹਾ ਸੀ ਮੈਂ ਕਿਹਾ ਗੁਰੂ ਜੀ ਇਹਦੇ ਡਾਕਟਰ ਹੁਣ ਤੁਸੀਂ ਬਣ ਜੋ ਮੈਨੂੰ ਕੁਝ ਨਹੀਂ ਸਮਝ ਆ ਰਿਹਾ ਮੈਂ ਕੀ ਕਰਾਂ and then I get a call from a neurosurgeon himself कि अच्छा what I'm going to be caring for this child this and that she's fine we don't need to do any surgeries you can take off जो भी ਉਹਦੇ brace ਲਾਈ ਸੀ otherwise ਪਹਿਲੇ ਡਾਕਟਰ ਨੇ ਕਿਹਾ ਸੀ ਕਿ 6 ਮਹੀਨੇ till January till today she was supposed to be in a brace but she has to wear that brace ਉਹ ਕਹਿੰਦਾ no take it off no issues ਫਿਰ ਮੈਂ ਉਹਨੂੰ ਡਰਦੀ ਨੇ ਪੁੱਛ ਲਿਆ ਕਿ we have this cruise booked should I cancel it ਕਿਉਂਕਿ ਕੈਂਸਲੇਸ਼ਨ ਦੇ ਹੁਣ ਤਾਂ ਕੋਈ ਫੀਸ ਮਿਲਦੀ ਨਹੀਂ ਸਾਨੂੰ ਵੀ ਮੈਂ ਕੀ ਕਰਾਂ ਇਸ ਚੀਜ਼ ਦਾ ਕਹਿੰਦਾ that is the only thing you should do with her take her to the cruise she needs to be away from this atmosphere can you believe it ਸੰਗਤ ਜੀ ਜਿਹੜੀ ਚੀਜ਼ 6 ਮਹੀਨੇ ਪਹਿਲਾਂ ਸੰਗਤ ਦੇ ਨਾਲ ਬੁੱਕ ਹੋਈ ਹੈ ਉਹ ਗੁਰੂ ਜੀ ਨੇ ਪ੍ਰਿਸਕ੍ਰਿਪਸ਼ਨ ਇਹਨੂੰ ਪਹਿਲਾਂ ਹੀ ਦੇਤੀ ਸੀ ਉਹ ਡਾਕਟਰ ਮੈਨੂੰ ਕਹਿੰਦਾ ਅਗਰ ਮੇਰੇ ਬਸ ਚ ਹੋਵੇ ਕਹਿੰਦਾ ਮੈਂ ਪ੍ਰਿਸਕ੍ਰਿਪਸ਼ਨ ਲਿਖ ਕੇ ਦੇਵਾਂ कि every patient who goes through these kind of traumas, they should go on a cruise. They should be away from everything. And with Guruji's blessings, it is all behind us. Last time I shared the satsang was August 9th of 2023. And उस दिन में ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਇਹ ਤਾਂ ਬਹੁਤ ਪਰਸਨਲ ਗੱਲਾਂ ਨੇ ਕਿ ਕਿਸ ਦਿਨ ਤੁਹਾਡੀ ਕਿਹੜੀ ਅਪਾਇੰਟਮੈਂਟ ਹੈ August 9th ਨੂੰ ਮੈਂ ਸਵੇਰੇ ਸਤਸੰਗ ਬੜੇ ਮੰਦਰ ਵੱਲੋਂ ਇਸੇ ਪਲੇਟਫਾਰਮ ਤੋਂ ਸ਼ੇਅਰ ਕੀਤਾ ਸੀ ਔਰ ਉਸੇ ਦਿਨ ਸਾਡੀ ਸ਼ਾਮ ਨੂੰ ਇਹਦੇ ਨਿਊਰੋਸਰਜਨ ਨਾਲ ਫਾਲੋ ਅਪ ਅਪਾਇੰਟਮੈਂਟ ਸੀ ਐਂਡ ਆਫਟਰ ਸ਼ੇਅਰਿੰਗ ਸਤਸੰਗ I took her to the doctor and he cleared her of any fractures she was free of everything ਕੋਈ ਅਲਫਾਜ਼ ਦੁਨੀਆ 'ਚ ਬਣੇ ਹੀ ਨਹੀਂ ਸੰਗਤ ਜੀ ਇੱਕ ਮਾਂ ਨੂੰ ਬੱਚਾ ਜਿਉਂਦਾ ਜਾਗਦਾ ਵਨ ਪੀਸ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਹੋਵੇ ਕੀ ਚਾਹੀਦਾ ਹੋਰ ਆਪਾਂ ਨੂੰ ਇੰਨੀਆਂ ਹਾਈ ਐਕਸਪੈਕਟੇਸ਼ਨ ਬੱਚਾ ਇਹ ਕਰ ਲੇ ਉਹ ਕਰ ਲੇ no sometimes it is our egos that make our own lives miserable ਬਹੁਤ ਦਿੱਤਾ ਪਰਮਾਤਮਾ ਨੇ ਉਹਨਾਂ ਨੇ ਹੀ ਦਿੱਤਾ ਉਹਨਾਂ ਨੇ ਹੀ ਕਰਨਾ the day we start thinking ਕਿ ਸਾਡੇ ਬੱਚੇ ਸਾਡੇ ਕਰਕੇ ਪੜ੍ਹ ਰਹੇ ਨੇ ਸਾਡੇ ਕਰਕੇ ਇਹਨਾਂ ਦੇ ਉਹਨਾਂ ਦੀ ਮਿਹਰ ਹੈ ਤਾਂ ਬੱਚੇ ਅੱਜ ਹੈਗੇ ਨੇ ਐਂਡ ਸੰਗਤ ਜੀ ਇੰਨੀ ਪਿਆਰੀ ਮਿਹਰ ਇੰਨੀ ਵੱਡੀ ਮਿਹਰ ਹੈ ਗੁਰੂ ਜੀ ਦੀ ਮੇਰੇ ਮਨ 'ਚ ਸੀ ਕਿ ਗੁਰੂ ਜੀ ਮੈਂ ਇਹਨੂੰ ਅਸੀਂ ਸਾਰੇ ਆਈਏ ਤੁਹਾਡਾ ਸ਼ੁਕਰਾਨਾ ਕਰਨ ਬੜੇ ਮੰਦਰ there was ਬਹੁਤ ਔਖਾ ਹੈ ਮੈਂ ਆਪਣੇ ਬੇਟੇ ਦਾ ਇਹ ਸਤਸੰਗ ਵੀ ਸ਼ੇਅਰ ਕੀਤਾ he is on autism spectrum very hard to travel with him ਪਰ ਗੁਰੂ ਜੀ ਦੀ ਦੁਨੀਆ 'ਚ ਕੁਛ ਵੀ impossible ਨਹੀਂ I came back from Bade Mandir day before yesterday and all 4 of us me my husband 2 of our kids we were there शुक्राना टू गुरु जी की मेहर कीती मेरे मालिक thank you most blessed year it was 2023 thank you गुरु जी अभी भी ਉਹਦੇ ਜਿਵੇਂ ਹੁਣ ਮੌਸਮ ਬਦਲਿਆ ਅਮਾਨਿਆ goes through the back pains ਪਰ ਕੀ ਹੈ ਉਹ 10% ਵੀ ਨਹੀਂ ਹੈਗਾ ਮੈਂ ਕਹਿੰਦੀ 1% ਹੈ ਜੋ what could have been and what it is now. ਬੱਚੇ are still going through that trauma. ਬੱਚਿਆਂ ਨੂੰ ਹਜੇ ਵੀ ਜਦੋਂ ਕਾਰਾਂ ਤੇਜ਼ ਚੱਲਦੀਆਂ ਨੇ they go through those emotions, they start crying. But it's not even 1%. ਇਹ ਵੀ ਕਰਮ ਨੇ ਉਹਨਾਂ ਬੱਚਿਆਂ ਦੇ ਕਰਮ ਨੇ ਆਪੇ ਘਟ ਜਾਣਗੇ ਮਿਹਰ ਗੁਰੂ ਜੀ ਦੀ ਕਿ ਸਾਰੇ ਬੱਚੇ ਉਹਨਾਂ 5 ਬੱਚਿਆਂ ਚੋਂ 3 ਤਾਂ ਗੁਰੂ ਜੀ ਦੀ ਸੰਗਤ ਸੀ ਔਰ ਉਹਨਾਂ ਕਰਕੇ ਸ਼ਾਇਦ ਗੁਰੂ ਜੀ ਦੀ ਮਿਹਰ ਨਾਲ ਸਾਰੇ ਬੱਚੇ ਬਚ ਗਏ ਥੈਂਕ ਯੂ ਗੁਰੂ ਜੀ ਥੈਂਕ ਯੂ cannot say enough
cannot say enough. मेरी जिंदगी संगत जी is all his blessings. मैं आप, मेरे पेरेंट्स, मेरे बच्चे, मेरा हस्बैंड, मेरा करियर, सब कुछ है इन्होंने दिता, सब कुछ. So ਜਦੋਂ ਅਮਾਨਿਆ born, so this year 20th July we celebrated her 15th birthday, and that happened to be Thursday again. बहुत सोहना गुरु जी ने अपने बच्चे का बर्थडे मनाया. थैंक यू गुरु जी. So 20th July ਜਦੋਂ ਅਮਾਨਿਆ born ਹੋਈ, ਉਸ ਤੋਂ ਬਾਅਦ me and my husband had thought कि maybe we will, this is it, ਗੁਰੂ ਜੀ ਨੇ ਸਾਨੂੰ ਬੇਟੀ ਦੇਤੀ, and that is ਬਹੁਤ ਥੈਂਕ ਯੂ ਹੈ ਤੁਹਾਡਾ ਗੁਰੂ ਜੀ. ਪਰ ਗੁਰੂ ਜੀ ਨੇ ਤਾਂ ਤੁਹਾਡੀ ਜ਼ਿੰਦਗੀ ਦੀ ਕਹਾਣੀ ਆਪਣੇ ਹੱਥ ਨਾਲ ਲਿਖੀ ਹੈ. Following year, I went for a routine gynec checkup 2009, and in my routine checkup, my gynecologist asked me, they have to run a pregnancy test, and she told me you are pregnant. I did not believe her, Sangat ji. मैं क्या नहीं, मेरे टेस्ट ਐਵੇਂ ਇਧਰ ਉਧਰ ਆਉਂਦੇ ਰਹਿੰਦੇ ਨੇ, ਤੂੰ ਦੁਬਾਰਾ ਦੇਖ ਲੈ. Not, of course, it's not by chance. There was ultrasound machine in her office. ਕਹਿੰਦੀ okay, let's just do an ultrasound. ਉਹਨੇ ਉਹ ਕੀਤਾ ultrasound, and then there was a little baby with this beautiful heart beating inside. I was so surprised. मैं उसी टेबल ਤੇ ਜਦੋਂ the doctor stepped out for a minute, मैं ਉਹ ਟੇਬਲ, ਮੈਨੂੰ ਹਲੇ ਤੱਕ ਉਹ ਯਾਦ ਹੈ ਸੀਨ. ਮੈਂ ਬੈਠੀ, ਮੈਂ ਕਿਹਾ ਗੁਰੂ ਜੀ, ਇਹ ਤਾਂ ਮੈਂ ਨਾ ਤੁਹਾਡੇ ਤੋਂ ਮੰਗਿਆ, ਨਾ ਮੈਨੂੰ ਪਤਾ ਸੀ ਤੁਸੀਂ ਮੈਨੂੰ ਦੇਣਾ, ਇਹ ਤਾਂ ਤੁਹਾਡਾ ਪ੍ਰਸ਼ਾਦ ਹੈ ਜੋ ਤੁਸੀਂ ਮੈਨੂੰ ਦਿੱਤਾ. ਮੈਂ ਇਹਦਾ ਨਾਮ ਰੋਹਾਨ ਰੱਖੂੰਗੀ. I have just found out ਕਿ I am pregnant. ਨਾ ਮੈਨੂੰ ਪਤਾ ਸੀ ਕਿ it's going to be a baby boy. ਮੈਂ ਸੋਚਾਂ, ਮੈਂ ਹੁਣ ਵੀ ਸੋਚਦੀ ਹਾਂ ਕਿ those cannot be my own thoughts. ਉਹ ਸਿਰਫ ਗੁਰੂ ਜੀ ਦੇ ਹੀ ਹੋ ਸਕਦੇ ਨੇ. ਗੁਰੂ ਜੀ ਨੇ ਹੀ ਮੇਰੇ ਤੋਂ ਕਰਵਾਇਆ ਹੋਣਾ ਕਿ ਆਪਾਂ ਇਹਦਾ ਨਾਮ ਰੋਹਾਨ ਰੱਖ. And Rohan was born in 2010, April 30th, and he really turned out to be Rohan. Rohani ho gaya. He was diagnosed to be on autism spectrum 2 years later. बड़ा औखा टाइम संगत सी, ਜਦੋਂ ਕੋਈ ਫੈਮਿਲੀ ਹਿਸਟਰੀ ਨਾ ਹੋਵੇ, ਪਤਾ ਹੀ ਨਾ ਹੋਵੇ ਵੀ ਇਹ ਕੀ ਚੀਜ਼ ਹੁੰਦੀ ਹੈ. ਬੱਚਾ ਬੋਲ ਨਹੀਂ ਸਕ ਰਿਹਾ, ਤੁਹਾਨੂੰ ਡਾਕਟਰਸ ਕਹਿ ਰਹੇ ਨੇ this is a lifelong thing. ਬਹੁਤ ਗੰਦੀ ਦਰਦ ਹੋਈ ਸੰਗਤ ਜੀ. deep in your heart you feel that pain कि ये ਕੀ ਹੋ ਗਿਆ. ਹਮਾਰੇ ਵੀ ਬਹੁਤ ਛੋਟੀ ਸੀ ਉਦੋਂ, and then there is this child, we don't know what to do with him. ਉਹੀ ਉਦੋਂ ਤਾਂ ਸਤਸੰਗ ਨਹੀਂ ਸੀ ਮਿਲੇ ਮੈਨੂੰ. ਫਿਰ ਗੁਰੂ ਜੀ ਨੂੰ ਫਿਰ ਅਰਦਾਸ ਕਿ ਗੁਰੂ ਜੀ, ਸੰਗਤ ਜੀ, ਮੈਂ ਆਪਣੀ ਲਾਈਫ 'ਚ ਇਹ ਚੀਜ਼ ਦੇਖ ਰਹੀ ਹਾਂ. ਇਟ ਇਜ਼ ਨੋਟ ਕਿ ਮੈਂ ਹੀ ਕਰਦੀ ਹਾਂ, ਮੇਬੀ ਗੁਰੂ ਜੀ ਨੇ ਮੈਨੂੰ ਇਹ ਬਖਸ਼ੀ ਇਹ ਚੀਜ਼ ਕਿ ਮੈਂ ਗੁਰੂ ਜੀ ਨੂੰ ਕਦੇ ਕੰਪਲੇਨ ਨਹੀਂ ਕੀਤੀ. ਜੋ ਵੀ ਕੁਛ ਦਿੱਤਾ ਹੈ ਉਹਨੂੰ ਮੈਂ ਪ੍ਰਸ਼ਾਦ ਸਮਝ ਕੇ ਲਿਆ. ਪਰ ਇੱਕ ਚੀਜ਼ ਮੰਗੀ ਜ਼ਰੂਰ ਹੈ ਗੁਰੂ ਜੀ ਤੋਂ, ਉਹ ਹੈ ਚੜ੍ਹਦੀ ਕਲਾ, ਤੇ ਵੀ ਮੇਰੇ ਦਿਲ ਨੂੰ ਸਥਿਰ ਰੱਖਿਓ ਗੁਰੂ ਜੀ. And that's the ardas I did on the same day ਜਦੋਂ ਰੋਹਾਨ diagnose ਹੋਇਆ. ਗੁਰੂ ਜੀ, ਤੁਸੀਂ ਮੈਨੂੰ ਰੋਹਾਨ ਦਿੱਤਾ, ਮੈਨੂੰ ਪਤਾ ਹੈ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਪਰ ਇਹ ਬੱਚੇ ਨੂੰ ਕਿਵੇਂ ਪਾਲਣਾ, ਇਹਨੂੰ ਕਿੱਥੇ ਕਿਸ ਰਸਤੇ ਤੇ ਮੈਂ ਤੋਰਨਾ, ਮੇਰਾ ਹੱਥ ਫੜ ਕੇ ਰੱਖਿਓ ਤੇ ਮੈਨੂੰ ਰਸਤਾ ਦਿਖਾਈ ਚੱਲਿਓ. ਸੰਗਤ ਜੀ, ਉਹ ਦਿਨ 2012 ਦਾ ਤੇ ਅੱਜ 2024 ਸ਼ੁਰੂ ਹੋ ਗਿਆ. ਰੋਹਾਨ ਦੇ ਇਲਾਜ ਵਿੱਚ, ਰੋਹਾਨ ਦੀ ਕੇਅਰ ਵਿੱਚ ਗੁਰੂ ਮਹਾਰਾਜ ਨੇ ਕੋਈ ਕਮੀ ਨਹੀਂ ਆਉਣ ਦਿੱਤੀ. ਅਸੀਂ ਇਹਨੂੰ ਦੁਨੀਆ ਦੀ ਹਰ ਥਾਂ ਤੇ ਲੈ ਕੇ ਗਏ ਹਾਂ, ਹਰ ਥਾਂ ਤੇ ਇਹਦਾ ਇਲਾਜ ਕਰਵਾਇਆ, ਪਰ ਸਾਡੀ hundreds and thousands of dollars are spent on his treatment, on his care, every day, every month. ਕਿੱਥੋਂ ਪੈਸੇ ਆਉਂਦੇ ਨੇ, ਕਿਵੇਂ
ਕਿਵੇਂ ਗੁਰੂ ਜੀ ਉਹ ਕਰਦੇ ਨੇ, ਨਾ ਮੇਰੀ ਤੇ ਮੇਰੇ ਹਸਬੈਂਡ ਦੀ ਔਕਾਤ ਹੈ ਨਹੀਂ, ਨਾ ਅਸੀਂ ਕਰ ਸਕਦੇ ਹਾਂ, ਪਰ it's happening. He is taking care of everything for us. Ruhan is still learning to talk, and every day is a challenge, every morning is a challenge, every evening, every night is a challenge. But yes, Guruji is there. और गुरुजी ਦਾ ਬਹੁਤ ਪਿਆਰਾ ਬੱਚਾ। तो जिस दिन मैं गुरुजी ਨੂੰ, जिस दिन ने डायग्नोज होया, उसी दिन मैं अरदास की थी, संगत जी, गुरुजी is standing right next to us. He came in my dream the very same night. ਕਹਿੰਦੇ ਗੁरुजी is sitting with a beautiful orange chola, ਤੇ ਮੈਂ ਗੁरुजी ਦੇ ਚਰਨਾਂ 'ਚ ਬੈਠੀ ਹਾਂ, ਦੋਵੇਂ ਬੱਚੇ ਮੇਰੀ ਗੋਦੀ 'ਚ ਨੇ, ਮੇਰੇ ਮਾਮ ਮੇਰੇ ਨਾਲ ਬੈਠੇ ਨੇ, ਔਰ ਜੋ ਫੈਮਿਲੀ ਮੈਂਬਰ ਸਾਡੀ ਫੈਮਿਲੀ ਜੋ ਚਲੇ ਗਏ ਨੇ, ਗੁरुजी ਦੇ ਪਿੱਛੇ ਖੜੇ ਨੇ। ਤੇ ਗੁरुजी ਨੇ ਮੈਨੂੰ ਫੇਰ ਉਹੀ ਲੈਫਟ ਹੈਂਡ ਨਾਲ ਜੈਸਚਰ ਕੀਤਾ, ਕੀ ਇਲਾਜ ਕਰਾ ਲੇਂਗੀ ਤੂੰ ਇਹਦਾ, ਕੀ ਕਰ ਲੇਂਗੀ ਤੂੰ ਇਹਦਾ, ਇਹ ਅੰਦਰੋਂ ਹੀ ਐਜਾ ਬਣਿਆ ਹੋਇਆ, ਇਹ ਮੇਰਾ ਬੇਟਾ ਹੈ, ਹੌਲੀ ਹੌਲੀ ਟਾਈਮ ਨਾਲ ਆਪੇ ਠੀਕ ਹੋ ਜਾਊਗਾ, ਤੇਰੀ ਕੁੜੀ ਤੋਂ ਵੀ ਚੰਗਾ ਨਿਕਲੂਗਾ। ਸੰਗਤ ਜੀ, ਮੈਨੂੰ ਵਰਡਸ ਨਹੀਂ ਭੁੱਲਦੇ ਅੱਜ ਵੀ, ਜਦੋਂ we all go through, ਕੋਈ ਦਿਨ ਬਹੁਤ ਚੰਗੇ ਹੁੰਦੇ ਨੇ, ਕਈ ਨੋਰਮਲ ਹੁੰਦੇ ਨੇ, ਕਈ ਬਹੁਤ ਲੋ ਦਿਨ ਹੁੰਦੇ ਨੇ, ਕਿਵੇਂ ਕਰਾਂਗੇ, ਕਿਵੇਂ ਜ਼ਿੰਦਗੀ ਅੱਗੇ ਤੁਰੂਗੀ, ਉਦੋਂ ਗੁਰੂ ਜੀ ਦੀ ਉਹੀ ਗੱਲ ਫਿਰ ਯਾਦ ਆ ਜਾਂਦੀ ਹੈ ਕਿ ਹੌਲੀ ਹੌਲੀ ਟਾਈਮ ਨਾਲ ਆਪੇ ਠੀਕ ਹੋ ਜਾਊਗਾ। ਸੰਗਤ ਜੀ, ਹੁਣ ਤਾਂ ਮੈਂ ਇਹ ਗੱਲ ਵੀ ਨਹੀਂ ਕਹਿੰਦੀ ਕਿ ਰੂਹਾਨ ਨੂੰ ਕੋਈ ਪ੍ਰੋਬਲਮ ਹੈ, ਰੂਹਾਨ ਬਣਿਆ ਹੀ ਇਹ ਜਿਹਾ, this is ਰੂਹਾਨ, and acceptance is the key. ਆਪਾਂ ਉਹਦੇ ਹਿਸਾਬ ਨਾਲ, ਉਹ ਬੱਚੇ ਨੂੰ ਜਿੰਨਾ ਪਿਆਰ ਮਿਲਦਾ, ਜਿੰਨਾ ਉਹਨੂੰ ਸੰਗਤ ਚੋਂ ਪਿਆਰ ਮਿਲਦਾ, ਜਿੰਨਾ ਉਹਨੂੰ ਘਰ 'ਚ ਪਿਆਰ ਮਿਲਦਾ, ਸਕੂਲ 'ਚ, ਇਹ ਨੋਰਮਲ ਗੱਲਾਂ ਨਹੀਂ ਹੈਗੀਆਂ, ਇਹ ਉਹਨਾਂ ਦੀ ਮਿਹਰ ਹੈ। ਜੇ ਉਹ ਤੁਹਾਨੂੰ ਕੁਛ ਚੈਲੰਜਸ ਦਿੰਦੇ ਨੇ ਤੁਹਾਡੀ ਲਾਈਫ 'ਚ, ਉਹਨਾਂ ਨੂੰ ਡੀਲ ਕਰਨਾ ਵੀ ਸੌਖਾ ਕਰ ਦਿੱਤਾ। ਮੈਂ ਇਸ ਚੀਜ਼ ਦੀ, ਮੇਰੀ ਜ਼ਿੰਦਗੀ ਦੀ ਕਹਾਣੀ ਇਸ ਚੀਜ਼ ਦੀ ਐਗਜ਼ਾਮਪਲ ਹੈ। Every step of the way has been a challenge, but every challenge has been made easy with his meher. मैं तो सिर्फ एक चीज जानी है, उस गुरुजी ने मेरा ध्यान सिर्फ और सिर्फ उन्ना च रहता है हर टाइम। मैं पाठ कर रही हूँ, मैं काम कर रही हूँ, मैं पार्टी कर रही हूँ, I'm just constantly with him, thinking of him, and he is always with me. फिर मैनू लगता है कि मैं हर चीज नू बहुत ज्यादा enjoy करती हूँ, and he makes it possible. Thank you, Guruji. Thank you for this darshan we had in our last visit. It was just a short 10-day visit, and we were able to go to Bade Mandir twice, all 4 of us. Shukarana, Guruji. प्यारे बच्चों दा human life जाया Guruji, सारा कुछ तुसी enjoy करा रहे हो. Thank you. Our ultimate goal is कि ਆਪਾਂ ਇਹਨਾਂ ਕੋਲ ਵਾਪਸ ਜਾਣਾ ਹੈ, ਪਰ ਉਸ ਜੋਗੇ ਬਣਨ ਲਈ ਇਹਨਾਂ ਚੀਜ਼ਾਂ ਚੋਂ ਲੰਘਣਾ ਹੀ ਪੈਣਾ। ਆਪਣੀਆਂ ਚੈਲੰਜਸ ਨੂੰ, ਆਪਣੀਆਂ ਸਟਰਗਲਸ ਨੂੰ, ਆਪਣੇ ਕਰਮਾਂ ਨੂੰ ਭੋਗਣਾ ਹੀ ਪੈਣਾ। ਹੱਸ ਕੇ ਭੋਗਾਂਗੇ ਤਾਂ ਸੌਖੇ ਰਵਾਂਗੇ, ਕਿਉਂਕਿ ਗੁਰੂ ਜੀ ਤਾਂ ਨਾਲ ਹੀ ਨੇ। ਗੁਰੂ ਜੀ ਦੀ ਇੱਕ ਗੱਲ ਮੈਨੂੰ ਪਤਾ ਹੈ, ਗੁਰੂ ਜੀ ਆਪ ਕਹਿੰਦੇ ਹੁੰਦੇ ਸੀ ਕਿ ਜਿੰਨਾ ਪੋਜ਼ਿਟਿਵ ਸੋਚੋਗੇ ਉਨਾ ਪੋਜ਼ਿਟਿਵ ਹੋਊਗਾ। ਹਸਬੈਂਡ ਵਾਈਫ ਦਾ ਆਪਸ ਚ ਪਿਆਰ, ਇੱਕ ਦੂਜੇ ਤੇ ਵਿਸ਼ਵਾਸ, ਇਹੀ ਸਵਰਗ ਹੈ। ਇਸ ਤੋਂ ਵੱਡਾ ਹੋਰ ਕੋਈ ਸਵਰਗ ਨਹੀਂ, ਹੋਰ ਕੋਈ ਦੁਨੀਆ ਤੇ ਸਵਰਗ। ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਮਾੜਾ ਨਾ ਕਰੋ। ਮੇਰੀ ਲਾਈਫ ਇਹਨਾਂ 3 ਪ੍ਰਿੰਸੀਪਲਸ ਦੀ ਚੱਲ ਰਹੀ ਹੈ। ਥੈਂਕ ਯੂ ਗੁਰੂ ਜੀ। ਗੁਰੂ ਜੀ ਨੇ ਡਾਕਟਰ ਸਾਹਿਬ ਕਿਹਾ ਸੀ ਤਾਂ ਗੁਰੂ ਜੀ ਨੇ ਮੇਰੇ ਕਰੀਅਰ ਨੂੰ ਵੀ ਬਹੁਤ ਨਵਾਜ਼ਿਆ ਹੈ। I run a practice in California for kids, being a kids dentist. I'm not a specialist, but Guruji ne
has steered even this in my life. Because रूहान मेरी जिंदगी में गुरुजी ने दिता, that I am a special needs dentist now. Not because I have studied for it, but because I practically deal with it every day. गुरुजी दी मेहर नाल, गुरुजी दा ही ऑफिस है, हर महीने उत्थे भी सत्संग होता है, बहुत पेशेंट्स, बहुत मेरा staff is very connected to Guruji, and they are not Indians, they are, so सारी दुनिया ही गुरुजी दी है, पर गुरुजी हर एक नाल एक अपना अपना कनेक्शन है, और कोई किसी दे कहे तो नहीं जुड़ता संगत जी, हर एक नाल गुरुजी दा कोश हुंदा है तां अगला जुड़दा, अपना काम है सिर्फ अगले नूं रस्ता दिखाना, उस तो बाद गुरुजी टेक्स ओवर। बच्चे किवें उत्थे बोलण लग पैंदे ने, इट्स अ किड्स डेंटल प्रैक्टिस। आई हैव माई सेल्फ सीन, पेशेंट्स हैव एक्सपीरियंस्ड, कोई छोटी सी सर्जरी कर दो, बच्चा बोलण लग पिया, यू आर जस्ट मेयर टेकिंग एन एक्सरेज, चिल्ड्रन शो देयर जॉय, उन्हां दी प्रेजेंस है उत्थे, उन्हां दी मेहर है that these things are happening. Thank you Guruji. जय गुरुजी। संगत जी आपने सुना आंटी जी को गुरुजी ने कैसे और कब ब्लेस किए, तो हमें भी किसी भ्रम में नहीं रहना है, गुरुजी का सत्संग सेवा सिमरन करना है, गुरुजी की अनंत भक्ति करना है। गुरुजी हमारा और जगत का कल्याण समय आने पर जरूर करते हैं। जय गुरुजी। संगत जी आपसे रिक्वेस्ट है, गुरुजी का सत्संग है और गुरुजी का ही यह चैनल है, गुरुजी सत्संग बड़े मंदिर ब्लेसिंग, चैनल को सब्सक्राइब कर लीजिए। गुरुजी के दूसरे वीडियो में मिलते हैं, तब तक के लिए जय गुरुजी, शुक्राना गुरुजी, सदा स्वस्थ रहें, मस्त रहें और गुरुजी का शुक्राना करते रहें। जय गुरुजी।